गुरदेव धन गुरदेव जी, थोड़े रूबरू होए हाँ नवे टॉपिक के नाल तो नवी गलों के नाल। उम्मीद रखते हैं कि तुसी भी तैयार बैठे होवोंगे कि खुशियां दे वेड़े दे विच गलबात करनी है। तो असी उम्मीद रखते हैं कि तुसी अपने घर दे विच राजी खुशी हैं, अपने परिवारों के नाल सतगुरु हमेशा ही इस तरह राजी खुशी रखे। तो आप हर बार की तरह जिस तरह पहला सतगुरां दा शुकराना फिर अपना प्रोग्राम शुरू करते हैं। आओ तो रल के वह सतगुरां की ओट लईए ते उहदा शुकराना करिए तो फिर अपना प्रोग्राम शुरू करांगे जी। जिस तरह वह सोहना रब कुदरत कदी भी बदलता नहीं है, इस तरह वह सोहने रब का शुकराना जिन्हें कि इस धरती नूं बनाया, हर एक चीज़ वह बनाई जो कि इंसान की लोड़ी दी है, फिर इंसान नूं बनाया कि जाओ इस धरती ते जाके चंगे काम करो ते इंसान करता है। इस तरह वह कुदरत वह सोहना रब वह यूनिवर्स जिन्हें कि सब कुछ साजिया सवारिया शिंगारिया तो इस धरती नूं हरिया भरिया ते सुखां दे नाल भरिया, जो इंसान अपने सुखां दे विच इस धरती ते रहिंदा है ते नाल नाल चंगे भी काम करता है। तो इसलिए शुकराना वह सोहने रब का। तो नाल नाल असी बदलाव की भी गल करते हुंदे आ कि बदलाव हमेशा दुनिया दे विच आउंदा आ ते आउंदा रहेगा। जिहड़ियां चीज़ां इंसान ने बनाईयां उहदे विच हमेशा बदलाव आउंदा आ, उहदे विच आउंदा रहेगा। जिस तरह रिवाज आ, खाने आ, बिजनेस आ, पहरावे आ, इस तरह कोई भी चीज़ इंसान ने बनाई आ उहदे विच बदलाव आउंदा आ ते हमेशा आउंदा रहेगा। ते जिहड़ी उह कुदरत ने चीज़ां बनाईयां उहदे विच कदी बदलाव नहीं आउंदा, हमेशा सोहना रब हक ते सच दी गल करदा आदि तो अंत तक, हमेशा इको जिहा उह परमात्मा सभना नूं इको जिहा वंड रिहा। हवा धुप जो भी चीज़ की लोड़ आ, इको ही सूरज तारे सभना नूं इको जिहा वंड रहे आ, चानणा वंड रहे आ कि इंसान चानणे दे विच रहे। ते इस तरह मैं हरवंश महे ते साडी भैण, असीं दोनों भैणां प्रोग्राम लेके आए हैं। तो प्रोग्राम अपने हमेशा ही समय समय के नाल जो त्यौहार होंगे वो आप प्रोग्राम करते हैं, ज समय समय के नाल अपने समाज के दुनिया के कोई भी न्यूज़ हो बारे भी आप गलबात करते हैं। आज बड़ा ही खुशियां भरा दिन है क्योंकि संत 108 संत रामानंद जी दा जन्मदिन पहले 2 तरीक नूं सी, अज 3 तरीक आ। तो उन्होंने जन्मदिन ते आपां लख लख बधाइयां जिन्हें भी लोग जिन्हें भी संगत उन्हां नूं मनन वाली है उन्हां नूं असी अपनी वलों अपने परिवार वलों ते कांछी टीवी दे सारे ही परिवार वलों तुहानूं सभनां नूं लख लख बधाइयां जी। क्योंकि संत ना हुंदे जगत ते जल मरदा संसार, ये संतां दी महिमा कही नहीं जाती। संतां दी महिमा दे नाल संतां दे प्रचार दे नाल ही संसार दे विच ठंडक है। तो इस तरह अज आपां गल करांगे संत रामानंद जी बारे, उन्हां दे किते कम्मां दे बारे ते उन्हां दे इस धरती ते इंग्लैंड दी धरती दे आ के उन्होंने जो कुछ पर उपकार किते आ तुहाडी लई ते साडी लई वो आपां गल्लां बातां करांगे। तुसीं भी अपने विचार अपनी कविता अपने शब्द जिन्हें भी पढ़ने अपने तैयार रखो ते कांछी टीवी दे राही अपनी जो भी थोड़ी सोच आ नवी सोच ते नवे विचार दे सकते हो। साडे टॉपिक हुंदे आ ते थोड़ी सपोर्ट हुंदी आ। ते इस तरह हरवंश महेर वल्लों बहुत ही प्यार सत्कार दे नाल तुहानू जय गुरदेव जय भीम जय स्वामी वाल्मीकि जी। पहला आप हरभजन जी नूं जय गुरदेव कहने तो फिर आप इस तरह प्रोग्राम शुरू करांगे जी। जय गुरदेव। जय गुरदेव भैन जी। जय गुरदेव। हाँ जी, गुरु रूप प्यारी साध संगत जी, कांछी टीवी ने जुड़ बैठी संगतान मैं बड़े प्यार सत्कार जय गुरदेव जय भीम जय भारत जय स्वामी वाल्मीकि जी की सतनाम।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਦੋਨੇ ਭੈਣਾਂ ਫੇਰ ਆਪਦੇ ਸਾਰੀ ਸੰਗਤ ਦੇ ਰੂਪ ਰੂਪ ਹਾਜ਼ਰ ਹੋਈਆਂ ਹੈ ਕਿ ਕੱਲ੍ਹ ਸੰਤ ਰਾਮਾਨੰਦ ਜੀ ਦਾ ਉਹਨਾਂ ਦਾ ਬਰਥਡੇ ਸੀਗੇ ਤਾਂ ਅਸੀਂ ਸਭ ਨੂੰ ਹੀ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਤਾਂ ਬਹੁਤ ਹੀ ਭਾਗਵਾਂ ਦਿਨ ਸੀ ਕੱਲ੍ਹ ਕਿ ਸੰਤ ਰਾਮਾਨੰਦ ਜੀ ਹੁਣੀ ਤਾਂ ਬਹੁਤ ਹੀ ਵੱਡੇ ਵੱਡੇ ਪਰ ਉਪਕਾਰ ਕਰ ਗਏ, ਦੁਨੀਆ ਨੂੰ ਸਿੱਧੇ ਰਸਤੇ ਪਾ ਕੇ ਗਏ ਹੈਗੇ ਆ। ਤਾਂ ਅਸੀਂ ਬਹੁਤ ਬਹੁਤ ਉਹਨਾਂ ਨੂੰ ਮਿਸ ਵੀ ਕਰਦੇ ਹਾਂ ਤਾਂ ਪਰ ਉੱਦਾਂ ਅਸੀਂ ਇਹ ਵੀ ਕਹਿੰਦੇ ਹਾਂ ਕਿ ਸੰਤ ਰਾਮਾਨੰਦ ਜੀ ਹੁਣ ਸਾਡੇ ਕੋਲ ਹੀ ਹਨ, ਕੋਈ ਦੂਰ ਨਹੀਂ ਹਨ, ਕੋਲ ਹੀ ਸਾਡੇ ਕੋਲ ਆ, ਸਾਡੇ ਅੰਗ ਸੰਗ ਹੈ। ਤਾਂ ਅਸੀਂ ਸਭ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਤਾਂ ਜੈ ਗੁਰਦੇਵ ਭੈਣ ਜੀ, ਧੰਨ ਗੁਰਦੇਵ ਜੀ, ਧੰਨ ਜੈ ਗੁਰਦੇਵ ਜੀ। ਇਸੇ ਤਰ੍ਹਾਂ ਆਪਾਂ ਗੱਲ ਕਰਦੇ ਸੰਤ ਰਾਮਾਨੰਦ ਜੀ ਬਾਰੇ, ਪਹਿਲਾਂ ਆਪਾਂ ਵੱਧਦੇ ਕੋਲਵਾਲ, ਫਿਰ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ ਜੀ। ਹੈਲੋ ਜੀ। ਹੈਲੋ ਹਰਬੰਸ ਜੀ, ਜੈ ਗੁਰਦੇਵ ਜੀ। ਧੰਨ ਗੁਰਦੇਵ ਜੀ, ਸਿਮਰਨਜੀਤ ਚਾਲ। ਹਾਂਜੀ ਹਰਭਜਨ ਜੀ, ਜੈ ਗੁਰਦੇਵ ਜੀ। ਧੰਨ ਗੁਰਦੇਵ ਜੀ, ਧੰਨ ਗੁਰਦੇਵ ਜੀ ਆਇਆਂ ਜੀ। ਹਾਂਜੀ, ਜੋ ਸੰਗਤ ਹੈ ਇਸ ਵੇਲੇ ਪ੍ਰੋਗਰਾਮ ਨਾਲ ਜੁੜੀ ਹੈ ਸਾਰਿਆਂ ਨੂੰ ਜੈ ਗੁਰਦੇਵ ਜੀ। ਹਾਂਜੀ, ਧੰਨ ਗੁਰਦੇਵ ਜੀ, ਧੰਨ ਗੁਰਦੇਵ। ਹਾਂਜੀ, ਅਤੇ ਮੈਂ ਇਜਾਜ਼ਤ ਹੋਵੇ ਤਾਂ ਇੱਕ ਕਵਿਤਾ ਸੁਣਾਈਏ ਜੀ। ਬੋਲੋ ਜੀ, ਬੋਲੋ ਜੀ। ਹਾਂਜੀ, ਰਵਿਦਾਸ ਗੁਰਾਂ ਦਾ ਸੁਪਨਾ ਜੀ, ਰਵਿਦਾਸ ਗੁਰਾਂ ਦਾ ਸੁਪਨਾ ਪੂਰਾ ਘਰ ਦਿਖਲਾਵਾਂਗੇ। ਵਾਹ ਜੀ ਵਾਹ। ਬੱਚਾ ਬੱਚਾ ਕੌਮ ਦਾ ਬੱਬਰ ਸ਼ੇਰ ਬਣਾਵਾਂਗੇ। ਵਾਹ ਜੀ ਵਾਹ। ਘਰ ਘਰ ਦੇ ਵਿੱਚ ਬੇਗਮਪੁਰ ਦੀਆਂ ਹੋਣਗੀਆਂ ਗੱਲਾਂ, ਗੁਰੂ ਰਵਿਦਾਸ ਦਾ ਮਾਰਗ ਨਗਰੀ ਵਿੱਚ ਸੱਚਖੰਡ ਬੱਲਾ। ਕਾਂਛੀ ਵਿੱਚ ਹੈ ਸਾਡਾ ਮੱਕਾ, ਮਾਰਗ ਕੋਲ ਜਲੰਧਰ ਦੇ ਜੀ, ਦੁਨੀਆਂ ਤੇ ਹੁੰਦੇ ਚਰਚੇ ਗੁਰੂ ਰਵਿਦਾਸ ਜੀ ਦੇ ਮੰਦਰ ਦੇ। ਲਾਲ ਹਨੇਰੀ ਵਿੱਚ ਗੁਰੂ ਜੀ ਮਾਰ ਗਏ ਮੱਲਾ, ਗੁਰੂ ਰਵਿਦਾਸ ਜੀ ਦਾ ਮਾਰਗ ਨਗਰੀ ਵਿੱਚ ਸੱਚਖੰਡ ਬੱਲਾ। ਸੱਚੇ ਸੁੱਚੇ ਇਤਿਹਾਸ ਨੂੰ ਕਦੇ ਜਾਣਾ ਨਹੀਂ ਧੋਇਆ, ਭੁੱਲ ਕਦੇ ਨਹੀਂ ਸਕਦੇ ਵਿੱਚ ਬਿਆਨਾ ਸ਼ਹਿਰ ਜੋ ਹੋਇਆ। ਸ਼ਹਿਰ ਬਿਆਨਾ ਖੂਨ ਦੀਆਂ ਬਹਿ ਗਈਆਂ ਛੱਲਾਂ, ਸ਼ਹਿਰ ਬਿਆਨਾ ਖੂਨ ਦੀਆਂ ਬਹਿ ਗਈਆਂ ਛੱਲਾਂ, ਗੁਰੂ ਰਵਿਦਾਸ ਜੀ ਦਾ ਮਾਰਗ ਨਗਰੀ ਵਿੱਚ ਸੱਚ ਖੰਡ ਬੱਲਾ। ਭਾਰਤ ਦਾ ਸੰਵਿਧਾਨ ਸਭ ਨੂੰ ਪੂਰੀ ਖੁੱਲ ਦੇਵੇ, ਭਾਰਤ ਦਾ ਸੰਵਿਧਾਨ ਸਭ ਨੂੰ ਪੂਰੀ ਖੁੱਲ ਦੇਵੇ। ਮਜ਼ਬ ਦੇ ਠੇਕੇਦਾਰ ਮਾਨਵਤਾ ਨੂੰ ਭੁੱਲ ਗਏ, ਜਬਰ ਜ਼ੁਲਮ ਤੇ ਪਾਲ ਕਦੋਂ ਇੱਥੇ ਪੈਣਗੀਆਂ ਠੱਲਾ, ਗੁਰੂ ਰਵਿਦਾਸ ਜੀ ਦਾ ਮਾਰਗ ਨਗਰੀ ਵਿੱਚ ਸੱਚ ਖੰਡ ਬੱਲਾ, ਨਗਰੀ ਵਿੱਚ ਸੱਚ ਖੰਡ ਬੱਲਾ। ਭੈਣ ਜੀ ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ, ਧੰਨ ਗੁਰਦੇਵ। ਇਹ ਤਾਂ ਸਾਡੇ ਸਿਮਰਨਜੀਤ ਚਾਹਲ ਆਪਣੇ ਮਿੱਠੇ ਬੋਲਾਂ ਦੇ ਨਾਲ ਬਹੁਤ ਸੋਹਣੀ ਕਵਿਤਾ ਪੜ੍ਹ ਕੇ ਗਏ ਜੀ। ਸੰਤ ਰਾਮਾਨੰਦ ਜੀ ਦੀ ਉਸਤ ਦੇ ਵਿੱਚ ਸਤਿਗੁਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਬਹੁਤ ਵਧੀਆ। ਹਾਂਜੀ ਹਾਂਜੀ, ਇਸੇ ਤਰ੍ਹਾਂ ਆਪਾਂ ਗੱਲ ਕਰਦੇ ਕਿ ਕੱਲ੍ਹ ਸੰਤ ਰਾਮਾਨੰਦ ਜੀ ਦਾ ਜਨਮ ਦਿਨ ਸੀ ਜੀ, ਸਭਨਾਂ ਨੂੰ ਲੱਖ ਲੱਖ ਵਧਾਈਆਂ। ਉਹਨਾਂ ਨੇ ਹਾਂਜੀ ਜਦੋਂ ਪਹਿਲੀ ਵਾਰੀ ਇੱਥੇ ਇੰਗਲੈਂਡ ਦੀ ਧਰਤੀ 'ਤੇ ਆਏ ਹਾਂਜੀ, ਕਿ ਉਹ ਸੰਤ ਗਰੀਬਦਾਸ ਜੀ ਉਹਨਾਂ ਦੇ ਨਾਲ ਜੀ ਆਏ ਸੀ, ਆਏ ਸੀ ਪਹਿਲੀ ਵਾਰੀ ਇਸ ਧਰਤੀ 'ਤੇ। ਹਾਂਜੀ, ਤਾਂ ਉਹਨਾਂ ਨੇ ਇੱਥੇ ਇੰਗਲੈਂਡ ਦੀ ਧਰਤੀ 'ਤੇ ਭੁੱਲੇ ਭਟਕੇ ਲੋਕਾਂ ਨੂੰ ਨਾਮ ਦੇ ਨਾਲ ਜੋੜਿਆ। ਪਹਿਲਾਂ ਆਪਾਂ ਵੱਧਦੇ ਕੋਲਵਾਲ, ਹਾਂਜੀ, ਫਿਰ ਇਸੇ ਤਰ੍ਹਾਂ ਗੱਲਬਾਤ ਕਰਾਂਗੇ ਜੀ। ਹੈਲੋ ਜੀ। ਹੈਲੋ ਜੀ। ਹਾਂਜੀ, ਕੌਣ ਅਤੇ ਕਿੱਥੋਂ ਬੋਲਦੇ ਹੋ? ਸੰਤਾਂ ਦਾ ਕੱਲ ਜਨਮ ਦਿਨ ਸੀਗਾ, ਮੈਂ ਵੀ ਬਹੁਤ ਲੱਖ ਲੱਖ ਵਧਾਈਆਂ ਦਿੰਦੀ ਇਹਨਾਂ ਦੇ ਜਨਮ ਦਿਨ ਤੇ, ਥੈਂਕ ਯੂ ਕਰਕੇ ਆਪਾਂ ਲਈ ਤਾਂ ਅੱਜ ਹੀ ਆ ਨਾ। ਹਾਂਜੀ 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 ਹਾਂਜੀ,
पर संत रामानंद जी देखो 95-96 ना बेडफोर्ड आए थे जी। मेरी दराणी है बेडफोर्ड जी, ते मैं पहली बार उन्होंने महाराज जी के दर्शन किए थे फर्स्ट टाइम जी 95 जी। मम साडी सस ना पूरी हो गई सी ते पाठ रखाया सीगा जी, ते ए देखो वे रात नू 2:30 आए आ बर्मिंघम तो जी। महाराज जी नाल सी रामानंद सीगे ते महाराज जी से अपने गुरु से नाल, ते एदा संगत बैठी सीगी ते मैं कहनी जदों मैं उन्हां दा नूरी है ना जिदा कहिंदे उन्हां दे दर्शन कीते ना मैं भुल नहीं सकदी। मैं उस टाइम ते जदों दोनों ही महाराज ते जदों दर्शन कीते ना ते इन्ने मैं उदो सुनदी हुंदी सीगी कि नाम कदी बली गई सी ना साडे कोई इन्ना जांदे ना सी हुंदे, तां इत्थे मतलब काफी जिहड़ी मेरी दराणी है भजन उहदे उह तां काफी संतां दे नाल रहिंदे सीगे जी, ते इन्ना उहनां दे नाल प्यार साडा हो गया सी अज तईं दी, ते बहुत उहनां दा जिहड़ा जिहड़ी उहनां दी आवाज़ सी ना इक वाहिगुरु दा जाप करदी सी जी। मैं कहिंदी भैण जी वाहिगुरु दा जदों जाप करदे सी एदां ਝੂਲਦੀ ਸੀ ਸੰਗਤ ਹੈ ਨਾ ਪੁੱਛੋ ਨਾ ਤੁਸੀਂ ਸਾਰੀ ਉਹਨਾਂ ਦਾ ਜਿੱਦਾਂ ਉਹ ਕੋਈ ਇੱਦਾਂ ਰੱਬ ਤੋਂ ਰੱਬ ਰੂਪ ਹੀ ਬਣ ਕੇ ਆਏ ਰੱਬੀ ਰੂਪ ਸਰ ਹਾਂਜੀ ਰੱਬੀ ਰੂਪ ਦੇਖੋ ਆਏ ਆ ਤੇ ਜਿੰਨਾ ਕੁਛ ਉਹ ਸੰਗਤ ਲਈ ਕਰਕੇ ਆ ਨਾ ਮੈਨੂੰ ਲੱਗਦਾ ਨੀ ਕੋਈ ਹੋਰ ਸਾਧੂ ਸੰਤ ਅੱਜ ਤੱਕ ਜਿੱਦਾਂ ਹੋ ਕਿਸੇ ਨੇ ਨਾ ਤੇ ਜੇ ਕਿਤੇ ਇੰਨੇ ਉਹਨਾਂ ਨੂੰ ਪਹਿਲਾਂ ਸਟੱਡੀ ਕੀਤੀ ਇੰਨੇ ਪੜ੍ਹੇ ਲਿਖੇ ਸੀਗੇ ਤੇ ਸੰਗਤ ਨੂੰ ਬਹੁਤ ਜੋੜਦੇ ਸੀਗੇ ਜੀ ਬਹੁਤ ਜੋੜਿਆ ਦੇਖੋ ਕਿੱਦਾਂ ਉਹਨਾਂ ਨੇ ਬਣਾਏ ਆ ਕਾਲਜ ਬਣਾਏ ਆ ਤੇ ਇੰਗਲੈਂਡ ਦੇ ਵਿੱਚ ਜਿੱਥੇ ਜਿੱਥੇ ਵੀ ਪਹਿਲਾਂ ਸੰਤ ਗਏ ਆ ਨਾ ਉੱਥੇ ਉੱਥੇ ਉਹਨਾਂ ਨੇ ਬਹੁਤ ਕੁਛ ਕਰਕੇ ਜੇ ਕਿਤੇ ਹੁਣ ਤਾਂ ਉਹ ਰਹਿ ਜਾਂਦੇ 2-4 ਦੇ ਨਾ ਜੀ ਤੇ ਜਿੰਨੇ ਕੰਮ ਰੁਕੇ ਆ ਨਾ ਉਹ ਸੰਤਾਂ ਪੂਰੇ ਕਰਦੇ ਨੇ ਹਾਂਜੀ ਉਹ ਚੀਜ਼ ਮੁੜ ਕੇ ਜਦ ਉਹ ਚਲੇ ਗਏ ਆ ਦੁਨੀਆਂ ਤੇ ਉਹ ਚੀਜ਼ ਨਹੀਂ ਭਾਵੇਂ ਤੁਸੀਂ ਬੱਲੀ ਵੀ ਚਲੇ ਜਾਵੋ ਨਾ ਜੀ ਤੇ ਇੰਨਾ ਸੰਗਤ ਚ ਉੱਥੇ ਪਿਆਰ ਵੀ ਨਹੀਂ ਹੈਗਾ ਇੰਨੀਆਂ ਰੌਣਕਾਂ ਵੀ ਨਹੀਂ ਹੈਗੀ ਜੀ ਮੈਂ ਗਈ ਆ ਹੁਣ ਮਗਰੋਂ ਕਈ ਵਾਰੀ ਗਈ ਆ ਬੱਲਾਂ ਨੂੰ ਜੀ ਤੇ ਪਰ ਉਹ ਚੀਜ਼ ਨਹੀਂ ਹੈਗੀ ਉਹ ਚੀਜ਼ ਹਾਂਜੀ ਤੇ ਆਪਣੇ ਜਿਹੜੇ ਮਹਾਰਾਜ ਜੀ ਆਏ ਇਹ ਠੰਡੇ ਆ ਸ਼ਾਂਤੀ ਵਾਲੇ ਪੰਛੀ ਆਪਣੀ ਭਗਤੀ ਜਿਹੜੇ ਟਾਈਮ ਰਹਿੰਦੇ ਆ ਪਰ ਉਹ ਮਹਾਰਾਜ ਜੀ ਭਗਤੀ ਵਾਲੇ ਵੀ ਸੀਗੇ ਪਰ ਉਹ ਸ਼ਕਤੀ ਵਾਲੇ ਵੀ ਬਹੁਤ ਸੀ ਉਹ ਪ੍ਰਚਾਰ ਕਰਦੇ ਸੀ ਹਾਂਜੀ ਬਹੁਤ ਸੰਗਤ ਦੇ ਨਾਲ ਗੱਲਬਾਤ ਕਰਦੇ ਪ੍ਰਚਾਰ ਥੱਕਦੇ ਨਾ ਸੀ ਹੁੰਦੇ ਜੀ ਜਦੋਂ ਉਹ ਕਹਿੰਦੇ ਆਪਣਾ ਜਿਹੜਾ ਸਤਖੰਡ ਬਣਿਆ ਆ ਬੱਲਾਂ ਦੇ ਵਿੱਚ ਜੀ ਤੇ ਉਹਨਾਂ ਨੇ ਭੈਣ ਜੀ ਉਹਨਾਂ ਨੇ ਆਪ ਟੋਕਰੀ ਸਿਰ ਤੇ ਵਾਹੀ ਆਪ ਉਹ ਹੱਥੀ ਕੰਮ ਉੱਥੇ ਦੇਖੋ ਕੀਤਾ ਦੇਖੋ ਬਣਾਇਆ ਹਾਂਜੀ ਤੇ ਫੇਰ ਅਸੀਂ ਇੱਕ ਵਾਰੀ ਮਹਾਰਾਜ ਜੀ ਹੁਣ ਜਦ ਜਾਂਦੀ ਵਾਰ ਤੋਂ ਆਏ ਆ ਨਾ ਬਰਮਿੰਘਮ ਚ ਆਏ ਆ ਸਤਸੰਗ ਹੋਇਆ ਜੀ ਤੇ ਹੁਣ ਕਿਹੜੀ ਜਗ੍ਹਾ ਉਹ ਬਣਾਈ ਆ ਸ਼ੌਂਕੀਨ ਬਣਾਈ ਨਾ ਹੁਣ ਜਗ੍ਹਾ ਜੀ ਹਾਂਜੀ ਤੇ ਹਾਂਜੀ ਮਹਾਰਾਜ ਜੀ ਉੱਥੇ ਸੀਗੇ ਉੱਥੇ ਜਦੋਂ ਆਏ ਆ ਤੇ ਸੋਨਾ ਸੀ ਤਾਂ ਪੈਸਾ ਸੀ ਤੇ ਮੈਂ ਕਹਿੰਦੀ ਜਦੋਂ ਕੀਰਤਨ ਕਰਦੇ ਸੀਗੇ ਨਾ ਤੇ ਬਹੁਤ ਕੁਛ ਉਹਨਾਂ ਨੂੰ ਸੋਨਾ ਵੀ ਮੈਂ ਕਹਿੰਦੀ ਉੱਥੇ ਭੈਣਾਂ ਨੇ ਕਿੱਦਾਂ ਹੈ ਨਾ ਵਾਲੀਆਂ ਲਾਹ ਲਾ ਕੇ ਮਹਾਰਾਜ ਜੀ ਨੂੰ ਕੀਰਤਨ ਹੀ ਕੀਤਾ ਨਾ ਤੇ ਬਹੁਤ ਜਿੱਦਾਂ ਐਨੀਵੇ ਚਲੋ ਠੀਕ ਹੈ ਸਾਰਾ ਕੁਛ ਜਿੱਦਾਂ ਬਹੁਤ ਉਹਨਾਂ ਦਾ ਕੱਲ ਦੇ ਮੈਂ ਕੱਲ ਕਾਫੀ ਕੋਸ਼ਿਸ਼ ਕੀਤੀ ਕਿ ਮੈਂ ਵਧਾਈਆਂ ਦੇਵਾਂ ਸ਼ਬਦ ਨੀ ਕੋਈ ਕਹਿਣਾ ਸ਼ਬਦ ਨੀ ਕੋਈ ਕਹਿਣਾ ਸ਼ਬਦ ਹੋਣਾ ਕਿ ਹਾਂ ਗੁਰੂ ਜੀ ਦਾ ਗੁਰਪੁਰਬ ਵੀ ਆਉਣ ਵਾਲਾ ਆ ਨਾ ਗੁਰੂ ਗੁਰਪੁਰ ਗੁਰਾਂ ਦਾ ਆਇਆ ਅੱਜ ਗੁਰਪੁਰ ਗੁਰਾਂ ਦਾ ਆਇਆ ਹੁਣ ਮੈਂ ਸੋਚਿਆ ਨਾ ਸੀ ਵੀ ਕਿਹੜਾ ਸ਼ਬਦ ਬੋਲਣਾ ਕੋਈ ਗੱਲ ਨਹੀਂ ਦੇਵੋ ਵਧਾਈਆਂ ਥੈਂਕ ਯੂ ਭੈਣ ਮੇਰੀ ਬਹੁਤ ਵਧੀਆ ਇਹ ਤਾਂ ਕੁਸ਼ਲਿਆ ਜੀ ਲੰਡਨ ਤੋਂ ਜਿਹੜੀ ਕਿ ਆਪਣੇ
ਸੰਤਾਂ ਬਾਰੇ ਗੱਲਬਾਤ ਕਰਕੇ ਗਏ ਆ। ਵਾਕਿਆ ਹੀ ਹਰਭਜਨ ਜੀ, ਹਾਂਜੀ, ਜਦੋਂ ਵੀ ਸੰਤ ਆਪਣੇ ਰਾਮਾਨੰਦ ਜੀ ਕੀਰਤਨ ਕਰਦੇ ਸਨ ਜੀ, ਇਸ ਤਰ੍ਹਾਂ ਸੀਗਾ ਕਿ ਉਹਨਾਂ ਦੇ ਮੁਖ ਦੇ ਵਿੱਚੋਂ ਫੁੱਲ ਕਿਰਦੇ ਸੀ, ਰੰਗ ਚੜ ਜਾਂਦਾ ਸੀ, ਹਾਂ, ਧਰਤੀ ਨੂੰ ਵੀ ਰੰਗ ਚੜਦਾ ਸੀ, ਸੰਗਤ ਨੂੰ ਵੀ ਰੰਗ ਚੜਦਾ ਸੀ, ਸੰਗਤ ਨੂੰ ਵੀ, ਸੰਗਤ ਇੱਕ ਵਾਰੀ ਉਹ ਕਹਿਣ ਤਾਂ ਸੰਗਤ ਜੀ ਵਰਖਾ ਕਰ ਦਿੰਦੀ ਸੀ ਧਨ ਦੀ, ਏਦਾਂ ਹੀ ਸੀ, ਕਿਉਂਕਿ ਜੋ ਕੁਛ ਉਹਨਾਂ ਨੇ ਬਣਾਇਆ, ਜੋ ਕੁਛ ਬਣਿਆ, ਹਾਂਜੀ, ਉਹਨਾਂ ਦੇ ਜੋ ਬੋਲ ਆ, ਉਹਨਾਂ ਨੇ ਜੋ ਸਭ ਤੋਂ ਵੱਡਾ ਉਪਕਾਰ ਕੀਤਾ ਸੰਗਤ ਨੂੰ, ਹਾਂਜੀ, ਨਾਮ ਦੇ ਨਾਲ ਜੋੜਿਆ, ਹਾਂਜੀ, ਬਾਣੀ ਦੇ ਨਾਲ ਜੋੜਦੇ ਸੀਗੇ ਉਹ, ਹਾਂਜੀ, ਉਸ ਟਾਈਮ ਤਾਂ ਗੁਰੂ ਗ੍ਰੰਥ ਸਾਹਿਬ ਵੀ ਸਨ, ਹੈ ਨਾ, ਉਹਨਾਂ ਦੇ ਨਾਲ ਹੀ ਉਹ ਜੋੜਦੇ ਸਨ, ਹਾਂਜੀ, ਹਾਂਜੀ, ਪ੍ਰਚਾਰ ਕਰਦੇ ਸਨ, ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਜੋ ਪਾਵਨ ਬਚਨ ਸਨ, ਹਾਂਜੀ, ਉਹਨਾਂ ਦਾ ਪ੍ਰਚਾਰ ਕਰਦੇ ਸਨ ਜੀ। ਅਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਸੀਂ ਤਾਂ ਉੱਦਾਂ ਵੀ ਆਪਾਂ ਜਿੱਦਾਂ ਕਹਿ ਦਿਓ ਉਹਨਾਂ ਦੇ ਸਤਸੰਗ ਵੀ ਬਹੁਤ ਅਟੈਂਡ ਕੀਤੇ ਆ, ਉਹਨਾਂ ਦੇ ਵਿੱਚ ਗਏ ਆ, ਉਹਨਾਂ ਨੂੰ ਸੁਣਿਆ ਆ, ਉਹ ਆਪਾਂ ਨੂੰ ਕਦੀ ਭੁੱਲ ਨਹੀਂ ਸਕਦੇ, ਕਦੀ ਵੀ ਨਹੀਂ ਭੁੱਲਣਾ, ਕਿਉਂਕਿ ਉਹਨਾਂ ਦੇ ਬੋਲਾਂ ਦੇ ਨਾਲ ਹੀ ਆਪਾਂ ਤਰ ਗਏ ਆਪਾਂ ਉਹਨਾਂ ਦੇ ਬੋਲਾਂ ਦੇ ਨਾਲ ਹੀ ਆਪਾਂ ਇੱਥੇ ਤਾਂ ਪਹੁੰਚ ਗਏ, ਹਾਂ, ਜਿਸ ਤਰ੍ਹਾਂ ਉਹ ਕਹਿੰਦੇ ਨੇ, ਹਾਂਜੀ, ਤੁਸੀਂ ਜਿਸ ਤਰ੍ਹਾਂ ਗੱਲ ਉਹਨਾਂ ਦੀ, ਹਾਂਜੀ, ਜਿਸ ਤਰ੍ਹਾਂ ਮਹਾਰਾਜ ਜੀ ਹੁਣੇ ਜਦੋਂ ਪਹਿਲਾਂ ਆਏ ਸੀਗੇ, ਹੈ ਨਾ, ਸੰਤ ਰਾਮਾਨੰਦ ਜੀ ਹੁਣੇ ਜਦੋਂ ਪਹਿਲਾਂ ਆਏ ਆ, ਹਾਂਜੀ, ਫਸਟ ਟਾਈਮ ਸੰਤ ਗਰੀਬਦਾਸ ਜੀ ਉਹਨਾਂ ਦੇ ਨਾਲ, ਹਾਂਜੀ, 108, ਹਾਂਜੀ, ਉਦੋਂ ਤਾਂ ਬਹੁਤ ਰਾਮਾਨੰਦ ਜੀ ਹੁਣੇ ਹਲਕੀ ਜਿਹੀ ਉਮਰ ਦੇ ਸੀਗੇ, ਤਾਂ ਉਦੋਂ ਮੇਰੇ ਵੱਡੇ ਨਾਲ ਦੋ ਜਿਹੜਾ ਆਪਣੇ ਸਵਰਨ ਦਾਸ ਬੰਗਲ ਉਹਨਾਂ ਦੇ ਘਰ ਆਏ ਸੀਗੇ ਜੀ। ਜਦੋਂ ਘਰ ਆਏ ਤਾਂ ਅਸੀਂ, ਹੈ ਨਾ, ਜਦੋਂ ਸਾਨੂੰ ਪਤਾ ਲੱਗਾ ਵੀ ਮਹਾਰਾਜ ਜੀ ਹੁਣੇ ਆਏ ਆ ਨਾ, ਤਾਂ ਅਸੀਂ ਤਾਂ ਪੈਰੀ ਜੁੱਤੀ ਨਹੀਂ ਪਾਈ, ਇੰਨਾ ਸਾਨੂੰ ਚਾਅ ਚੜਿਆ ਨਾ, ਬਹੁਤ ਜ਼ਿਆਦਾ, ਅਸੀਂ ਫਿਰ ਜਦੋਂ ਚੱਲ ਗਏ ਨਾ, ਤਾਂ ਜਦੋਂ ਦਰਸ਼ਨ ਮਹਾਰਾਜ ਜੀ ਉਹਨਾਂ ਦੇ ਕੀਤੇ ਤਾਂ ਧੰਨ ਧੰਨ ਹੋ ਗਏ ਅਸੀਂ, ਹੈ ਨਾ। ਤਾਂ ਫਿਰ ਦੇਖੋ ਅਸੀਂ ਜਦੋਂ ਰਾਤ ਨੂੰ ਨਹੀਂ, ਹੈ ਨਾ, ਜਦੋਂ ਲੰਗਰ ਪਾਣੀ ਛੱਕ ਲੈਣਾ, ਇੱਦਾਂ ਜਾਣੀ ਕਾਫੀ ਵੱਡਾ ਘਰ ਸੀਗਾ ਮੇਰੇ ਨਾਲ ਦੂਜੇ ਦਾ, ਤਾਂ ਉੱਥੇ ਜਾਣੀ ਸੰਗਤ ਇੰਨੀ ਸਾਰੀ ਸਟੂਡੈਂਟ ਤੋਂ ਸਾਡੀ ਜਿਹੜਾ ਇਕੱਠੀ ਹੋ ਗਈ ਸੀਗੀ, ਤਾਂ ਅਸੀਂ ਜਦੋਂ ਰਾਤ ਨੂੰ, ਹੈ ਨਾ, ਬਹਿ ਬਹਿ ਕੇ ਕੀਰਤਨ ਸੁਣਨਾ, ਰਾਤ ਨੂੰ ਸਾਡੇ ਦੋ ਦੋ ਵੱਜ ਜਾਂਦੇ ਸੀ, ਉਹ ਕੀਰਤਨ ਹੁੰਦਾ ਸੀਗਾ, ਸਾਨੂੰ ਨੀਂਦ ਆਉਂਦੀ ਨਹੀਂ ਸੀ ਕਿਸੇ ਨੂੰ, ਇੰਨਾ, ਹੈ ਨਾ, ਮਨ ਲੱਗਦਾ ਹੁੰਦਾ ਸੀਗਾ ਕਿ ਸਾਡਾ ਮਹਾਰਾਜ ਉਹਨਾਂ ਦੇ ਕੋਲੋਂ ਜਿੰਨਾ ਚਿਰ ਮਹਾਰਾਜ ਹੁਣੀ ਉੱਥੇ ਰਹਿਣਾ ਨਾ, ਤਾਂ ਘਰਾਂ ਦੇ ਵਿੱਚ ਵੀ ਜਾਣਾ ਸਾਡੇ ਆਪਣੇ ਵੀ, ਤਾਂ ਅਸੀਂ ਉੱਥੇ ਪਹਿਲਾਂ ਹੀ ਚੱਲ ਜਾਣਾ ਜੀ, ਅਸੀਂ ਕਹਿਣਾ ਕੀਰਤਨ ਸੁਣਨਾ, ਕੋਈ ਕੰਮ ਨਹੀਂ ਕਰਨਾ, ਚਾਹ ਇੰਨਾ ਚੜਦਾ ਸੀ। ਜਦੋਂ ਇੱਥੇ ਅਸੀਂ ਆਏ ਬੁਲਬ ਲਾਂਟਣ, ਤਾਂ ਬੁਲਬ ਲਾਂਟਣ ਗੁਰਦੁਆਰੇ ਵਿੱਚ ਵੀ ਅਸੀਂ ਦੇਖ ਲਓ ਕੰਮ 'ਤੇ ਜਾਣਾ, ਪਹਿਲਾਂ ਉਹਨਾਂ ਦੇ ਦਰਸ਼ਨ ਕਰਕੇ ਜਾਣਾ ਗੁਰਦੁਆਰੇ, ਗੁਰਦੁਆਰਿਆਂ ਦੇ ਵਿੱਚ ਵੀ ਬਹੁਤ ਕੀਰਤਨ ਰਾਤ ਨੂੰ 12-12 ਵਜੇ ਕੀਰਤਨ, ਹਾਂਜੀ, ਹੁੰਦਾ ਸੀਗਾ। ਤਾਂ ਦੇਖ ਲਓ ਜਿੱਦਾਂ ਕੱਲ੍ਹ ਭਾਜੀ ਸ਼ੌਂਕੀ ਹੋਣੀ ਵੀ ਜਿੱਦਾਂ ਪ੍ਰੋਗਰਾਮ ਕਰਦੇ ਸੀਗੇ, ਤਾਂ ਜਿਸ ਤਰ੍ਹਾਂ ਭਾਜੀ ਹੋਣੀ ਜਿੱਦਾਂ ਵੀ ਕੋਈ ਮਤਲਬ ਇੱਦਾਂ ਕੋਈ ਕਹਿਣਾ ਵੀ ਆ ਇੱਥੇ ਮੰਦਿਰ ਬਣਦਾ ਆ, ਗੁਰਦੁਆਰਾ ਬਣਦਾ ਆ, ਤਾਂ ਸੰਗਤ ਨੇ ਪੈਸਾ ਇੰਨਾ ਬਣਾਉਣਾ ਕਿਤੇ ਢੇਰ ਲੱਗ ਜਾਣਾ, ਇੱਕ ਵਾਰੀ ਕਹਿਣੇ ਦੀ ਜ਼ਰੂਰਤ ਸੀ, ਹਾਂਜੀ। ਤਾਂ ਉਸੇ ਤਰ੍ਹਾਂ ਜਦੋਂ ਮਹਾਰਾਜ ਰਾਮਾਨੰਦ ਜੀ ਹੁਣੀ ਕਹਿੰਦੇ ਹੁੰਦੇ ਸੀਗੇ ਨਾ, ਤਾਂ ਉਦੋਂ ਵੀ ਏਦਾਂ ਹੀ ਢੇਰ ਲੱਗ ਜਾਂਦੇ ਸੀ ਪੈਸਿਆਂ ਦੇ। ਜਦੋਂ ਆਪਣੇ ਭਾਜੀ ਸ਼ੌਂਕੀ ਹੁਣੀ ਇੱਕ ਵਾਰ ਕਹਿ ਦੇਣਾ, ਹਾਂਜੀ, ਬਸ, ਹਾਂਜੀ, ਸੰਗਤ ਨੇ ਜਿੱਦਾਂ ਵਰਖਾ ਪੈਸਿਆਂ ਦੀ ਹੋ ਜਾਂਦੀ। ਇੱਕ ਵਾਰੀ 12ਵੀਂ ਗ੍ਰਾਮ ਕੀਰਤਨ ਹੁੰਦਾ ਸੀਗਾ, ਤਾਂ ਭਾਜੀ ਸ਼ੌਂਕੀ ਹੋਣੀ ਜਿੱਦਾਂ ਕਿਹਾ ਨਾ ਬਈ ਉੱਥੇ ਸੋਨੇ ਦਾ ਮੰਦਿਰ ਬਣਨਾ, ਸੋਨੇ ਦਾ ਗੱਲ ਜਾਣਨਾ, ਉਹ ਸੰਤ ਰਾਮਾਨੰਦ ਜੀ ਦਾ ਸੁਪਨਾ ਸੀ, ਅਸੀਂ ਉੱਥੇ ਸੋਨੇ ਦਾ ਮੰਦਿਰ ਬਣਾਉਣਾ, ਹਾਂਜੀ, ਮੰਦਿਰ ਸੋਨੇ ਦੇ ਵਿੱਚ ਮੜਾਉਣਾ, ਹਾਂਜੀ। ਤੇ ਇਹਨੇ ਭਾਜੀ ਹੋਣੀ ਇੱਕੋ ਹੀ ਵਾਰੀ ਕਿਹਾ, ਤਾਂ ਭੈਣਾਂ ਨੇ ਕਿਤੇ ਮੁੰਦੀਆਂ ਲਾ ਕੇ, ਬੰਗਾਂ ਲਾ ਕੇ, ਹਾਰ ਲਾ ਕੇ, ਆਪਣੇ ਸਾਰੇ, ਹੈ ਨਾ, ਇੱਦਾਂ ਢੇਰ ਲਾ ਤੇ, ਜਿੱਦਾਂ ਪੈਸੇ ਇੰਨੇ ਚੜੇ, ਜਿੱਦਾਂ, ਹੈ ਨਾ, ਉਹ ਦੇਖ ਲਓ ਅੱਜ ਸੋਨੇ ਦਾ ਮੰਦਿਰ ਬਣਿਆ ਜੀ, ਬਣਿਆ। ਅੱਜ ਦੇਖੋ ਕਿੰਨਾ ਕਾਂਛੀ ਦੇ ਵਿੱਚ ਕਿਹੜੀ ਚੀਜ਼ ਆ ਜਿਹੜੀ ਨਹੀਂ ਬਣੀ। ਪਹਿਲਾਂ ਆਪਾਂ ਕੋਲ ਵੱਲ ਵੱਧਦੇ, ਹਾਂਜੀ, ਫਿਰ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ ਜੀ। ਹੈਲੋ ਜੀ, ਹੈਲੋ, ਜੈ ਗੁਰਦੇਵ ਭੈਣ ਜੀ। ਧੰਨ ਗੁਰਦੇਵ ਜੀ, ਜੀ ਆਇਆਂ ਨੂੰ ਵੀਰ ਜੀ, ਕੌਣ ਤੇ ਕਿੱਥੋਂ ਬੋਲਦੇ ਹੋ? ਮੈਂ ਜਗਿੰਦਰ ਮਹੇਸ਼ ਜੋ ਵੀ ਬੋਲਦਾ, ਦੁਹਾ ਪੈਣਾ ਵੀ ਜੈ ਗੁਰਦੇਵ। ਧੰਨ ਗੁਰਦੇਵ ਭਾਜੀ, ਧੰਨ ਜੀ। ਆਜ਼ਾਦ ਸੋ ਦੇ ਗੀਤ ਬਾਬਾ ਬੰਦਾ ਦੀ ਬੋਲ ਸਕਦੇ ਜੀ? ਹਾਂਜੀ, ਬੋਲੋ ਜੀ। ਹਾਂਜੀ, ਕੌਮ ਧਰਮ ਦੀ ਖਾਤਰ ਜਾਨ ਗਵਾ ਗਏ ਨੇ ਜੀ, ਬੂਟਾ ਕੌਮ ਅਣਖ ਦਾ ਜੱਗ ਵਿੱਚ ਲਾ ਗਏ ਨੇ, ਦੱਬੀ ਕੁਚਲੀ ਕੌਮ ਨੂੰ ਰੰਗ ਚੜਾ ਗਏ ਨੇ, ਲੱਖ ਲੱਖ ਹੈ ਪਰ ਨਾਮ ਉਹਨਾਂ ਦੀ ਕਰਨੀ ਨੂੰ, ਕੋਈ ਨੀ ਆਉਂਦਾ ਗੋਲੀਆਂ ਅੱਗੇ ਮਰਨੇ ਨੂੰ ਜੀ, ਖੁਦ ਭਾਵੇਂ ਉਹ ਆਪ ਸ਼ਹੀਦੀਆਂ ਪਾ ਗਏ ਨੇ, ਦੱਬੀ ਕੁਚਲੀ ਕੌਮ ਨੂੰ ਰੰਗ ਚੜਾ ਗਏ ਨੇ ਜੀ। ਬਾਜੀ, ਇਹ ਅਨਹੋਣੀ ਸਾਡੇ ਨਾਲ ਜੋ ਹੋਈ ਆ,
ਦੁਨੀਆ ਬੁੱਭਾ ਮਾਰ ਕੇ ਰੋਈ ਆ ਨਹੀਂ ਮਿਲਣੇ ਉਹ ਜਿਹੜੇ ਪੂਰਨੇ ਪਾ ਗਏ ਨੇ ਰੱਬੜੀ ਕੁਚੜੀ ਕੌਮ ਨੂੰ ਰੰਗ ਚੜਾ ਗਏ ਨੇ ਨਹੀਂ ਆਉਣਾ ਹੁਣ ਮੁੜ ਕੇ ਜਿਹੜੇ ਤੁਰ ਗਏ ਨੇ ਪਰ ਉਹਨਾਂ ਦੇ ਵਰਗੇ ਹੋਰ ਕਰੋੜਾਂ ਫੁੱਲ ਖਿਲ ਗਏ ਨੇ ਹੱਸ ਹੱਸ ਕੇ ਉਹ ਮੌਤ ਨੂੰ ਗਲੇ ਲਗਾ ਗਏ ਨੇ ਦੱਬੀ ਕੁਚੜੀ ਕੌਮ ਨੂੰ ਰੰਗ ਚੜਾ ਗਏ ਨੇ ਕਰ ਨਾ ਸਕਿਆ ਕੋਈ ਜਿਹੜੀ ਉਹ ਉਹਨਾਂ ਕੀਤੀ ਆ ਨਾ ਕਰ ਸਕਿਆ ਕੋਈ ਜਿਹੜੀ ਉਹਨਾਂ ਨੇ ਕੀਤੀ ਆ ਮੈਂ ਅੱਖੀ ਦੇਖੀ ਸੁਣਾਵਾਂ ਸੱਚ ਜੋ ਬੀਤੀ ਆ ਮਹਿਲ ਸੋਨੇ ਦਾ ਸਾਡੇ ਲਈ ਬਣਾ ਗਏ ਨੇ ਦਬਲੀ ਕੁਚੜੀ ਕੌਮ ਨੂੰ ਰੰਗ ਚੜਾ ਗਏ ਨੇ ਆ ਗਈ ਅਮਰਤ ਬਾਣੀ ਹਰ ਦਾ ਨਾਮ ਤੇ ਆ ਜ਼ਿੰਦਗੀ ਭਵ ਸਾਗਰ ਚੋਂ ਆਪਣੀ ਪਾਰ ਲਗਾ ਨਹੀਂ ਭੁੱਲਣੇ ਉਹ ਸੰਤ ਬੋਲ ਪਗਾ ਗਏ ਨੇ ਦਬਲੀ ਕੁਚੜੀ ਕੌਮ ਨੂੰ ਰੰਗ ਚੜਾ ਗਏ ਨੇ ਮਹੇ ਜੀ ਕਦੇ ਨਾ ਕਰੇ ਕਿਸੇ ਦਾ ਗੱਲ ਕਰੇ ਮਹੇ ਜੋਗੀ ਅੱਖੀ ਦੇਖੀ ਕਿਸੇ ਦੀ ਗੱਲ ਕਰੇ ਸੰਤਾਂ ਦੇ ਚਰਨਾਂ ਵਿੱਚ ਆਪਣਾ ਸੇਸ ਧਰੇ ਮੈਨੂੰ ਤਾਂ ਉਹ ਆਪਣਾ ਰਸਤਾ ਆਪ ਦਿਖਾ ਗਏ ਨੇ ਦਬਲੀ ਕੁਚੜੀ ਕੌਮ ਨੂੰ ਰੰਗ ਚੜਾ ਗਏ ਨੇ ਜੇ ਇਜਾਜ਼ਤ ਹੋਵੇ ਇੱਕ ਹੋਰ ਬੋਲ ਦਵਾਂ ਹਾਂਜੀ ਬੋਲੋ ਛੋਟੇ ਜੀ ਹਾਂਜੀ ਹਾਂਜੀ ਬੋਲੋ ਛੋਟੇ ਜੀ ਆਸਟ੍ਰੀਆ ਬਿਆਨਾਂ ਵਿੱਚ ਰਾਮਾਨੰਦ ਮਾਰੇ ਮਾਰੇ ਗੋਲੀਆਂ ਤੇ ਛੁਰੇ ਚੱਲੇ ਖੂਨ ਦੇ ਫੁਹਾਰੇ ਕੀਤਾ ਜ਼ੁਲਮ ਤੇ ਕਹਿਰ ਇਹ ਕੀ ਕਹਿ ਕੀਤੀ ਹੈ ਚੜਾਈ ਕੀਤਾ ਕਹਿ ਜ਼ੁਲਮ ਤੇ ਕਹਿਰ ਇਹ ਕੀ ਹੈ ਚਤਰਾਈ ਲਾਜਪਤ ਲੋਕੋ ਦੇਖੋ ਉਹਨਾਂ ਆਪਣੀ ਗਵਾਈ ਮਿਲਣੇ ਦੁੱਖੜੇ ਦੱਸੇ ਉਹਨਾਂ ਭਾਰੇ ਮਾਰੇ ਗੋਲੀਆਂ ਤੇ ਛੁਰੇ ਚੱਲੇ ਖੂਨ ਦੇ ਪੁਕਾਰੇ ਹੁੰਦਾ ਸੰਤਾਂ ਵਿੱਚ ਰੱਬ ਰੱਬ ਸੰਤ ਨੂੰ ਪਿਆਰੇ ਬਣਾਏ ਰੱਬ ਨੇ ਹੈ ਜਿਵੇਂ ਅਸਵਾਨ ਚੰਦ ਤਾਰੇ ਕੀਤੇ ਰੱਬ ਰੂਪ ਉੱਤੇ ਉਹਨੇ ਉਲਟੇ ਹੈ ਕਾਰੇ ਮਾਰੇ ਗੋਲੀਆਂ ਦੇ ਛੁਰੇ ਚੱਲੇ ਖੂਨ ਦੇ ਫੁਹਾਰੇ ਉਹਨੇ ਪਾ ਕੇ ਸ਼ਹੀਦੀਆਂ ਨਾਮ ਉਹਨੇ ਪਾ ਕੇ ਸ਼ਹੀਦੀਆਂ ਨੂੰ ਨਾਮ ਚਮਕਾਇਆ ਏ ਨਹੀਂ ਮੌਤ ਕੋਲੋਂ ਡੋਰੇ ਉਹਨੇ ਜਗੈਰਾ ਗੱਜ ਕੇ ਬੁਲਾਇਆ ਏ ਮੌਤ ਲੈ ਕੇ ਵਿਆਹ ਕੇ ਉਹਨੂੰ ਬਣ ਗਏ ਲਾੜੇ ਮੌਤ ਲੈ ਕੇ ਵਿਆਹ ਕੇ ਉਹ ਤਾਂ ਬਣ ਗਏ ਲਾੜੇ ਮਾਰੇ ਗੋਲੀਆਂ ਦੇ ਛੁਰੇ ਚੱਲੇ ਖੂਨ ਦੇ ਫੁਹਾਰੇ ਨਾ ਉਹ ਡਰਦੇ ਸੀ ਨਾ ਹੀ ਉਹ ਕਿਸੇ ਨੂੰ ਡਰਾਇਆ ਨਾ ਉਹ ਡਰਦੇ ਸੀ ਨਾ ਹੀ ਉਹਨੇ ਕਿਸੇ ਨੂੰ ਡਰਾਇਆ ਦੇ ਕੇ ਨਾਮਦਾਨ ਭੁੱਲਿਆ ਨੂੰ ਰਾਸਤੇ ਤੇ ਪਾਇਆ ਪਾਪੀ ਪਾਪ ਕਮਾਇਆ ਪਾਪ ਪਾਪੀਆਂ ਕਮਾਇਆ ਘਰ ਵਸਦੇ ਉਜਾੜੇ ਮਾਰੇ ਗੋਲੀਆਂ ਦੇ ਛੁਰੇ ਚੱਲੇ ਖੂਨ ਦੇ ਫੁਹਾਰੇ ਧਨ ਧਨ ਸੰਤਾ ਰਮ ਧਨ ਤੇਰੀ ਹੈ ਕਮਾਈ ਪਾ ਕੇ ਸ਼ਹੀਦੀਆਂ ਨੂੰ ਸੂਤੀ ਤੁਸੀਂ ਕੌਮ ਹੈ ਜਗਾਈ ਤੇਰੀ ਕੀਤੀ ਕੁਰਬਾਨੀ ਚੋਂ ਮੈਂ ਜਾਵਾਂ ਬਲਿਹਾਰੇ ਮਾਰੇ ਗੋਲੀਆਂ ਦੇ ਛੁਰੇ ਚੱਲੇ ਖੂਨ ਦੇ ਪੁਹਾਰੇ ਮਹੇ ਜੋਗੀ ਤੂੰ ਮੈਂ ਕਰਮ ਕਮਾ ਕੇ ਦੇਖ ਲੈ ਤੂੰ ਅਮਰਤ ਬਾਣੀ ਮਨ ਚ ਵਸਾ ਕੇ ਦੇਖ ਲੈ ਆ ਕੇ ਮਿਲਣਗੇ ਗੁਰੂ ਰਵਿਦਾਸ ਤੈਨੂੰ ਪਿਆਰੇ ਆ ਕੇ ਮਿਲਣਗੇ ਗੁਰੂ ਰਵਿਦਾਸ ਤੈਨੂੰ ਪਿਆਰੇ ਮਾਰੇ ਗੋਲੀਆਂ ਦੇ ਛੁਰੇ ਚੱਲੇ ਖੂਨ ਦੇ ਪਿਆਰੇ ਜੈ ਗੁਰਦੇਵ ਧੰਨ ਗੁਰਦੇਵ ਜੀ ਅੱਖਰ ਵਾਧਾ ਘਟਾ ਖੇਵਾਂ ਦੇ ਜਾਵ ਜਗਨ ਬਹੁਤ ਬਹੁਤ ਥੈਂਕ ਯੂ ਤੁਹਾਡਾ ਟਾਈਮ ਦੇਣ ਦਾ ਸਾਰੀ ਸੰਗਤ ਨੂੰ ਸੰਤ ਰਾਮਾਨੰਦ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦੇ ਆਪ ਨੂੰ ਸਾਰੀ ਸੰਗਤ ਨੂੰ ਸਾਰੀ ਲੁਕਾਈ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੀ ਧੰਨ ਗੁਰਦੇਵ ਤੇ ਜੈ ਗੁਰਦੇਵ ਜੀ ਇਹ ਤਾਂ ਸਾਡੇ ਵੀਰ ਜੋਗਿੰਦਰ ਮਹੇ ਜੋਗੀ ਜੀ ਜਿਨ੍ਹਾਂ ਨੇ ਕਵਿਤਾ ਪੜ੍ਹੀਆਂ ਹਾਂਜੀ ਕਿੱਦਾਂ ਦੇਖੋ ਬਈ ਸ਼ਹੀਦੀਆਂ ਪਾਈਆਂ ਉਹਨਾਂ ਨੇ ਰਾਮਾਨੰਦ ਜੀ ਨੇ ਸਾਰਾ ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਬਿਆਨ ਕਰਤਾ ਹਾਂਜੀ ਇਹ ਸਾਡੇ ਵੀਰ ਜੀ ਆਪ ਲਿਖਦੇ ਆਪੇ ਹੀ ਪੜ੍ਹਦੇ ਆ ਸਤਿਗੁਰੂ ਇਹਨਾਂ ਨੂੰ ਤੰਦਰੁਸਤ ਰੱਖਿਆ ਜੀ ਮਹਾਰਾਜ ਦਾ ਗ੍ਰੰਥ ਸੀ ਜਿੱਥੇ ਮਤਲਬ ਮਹਾਰਾਜ ਬਾਣੀ ਪਾੜ ਹੁੰਦੀ ਸੀ ਹਾਂਜੀ ਕ੍ਰਾਂਤੀਕਾਰ ਸੀਗੇ ਦੇਖੋ ਜਦੋਂ ਆਪਾਂ ਗੱਲ ਕਰਦੇ ਹਾਂ ਗੁਰੂ ਘਰਾਂ ਦੀ ਹਾਂਜੀ ਗੁਰੂ ਘਰਾਂ ਦੇ ਵਿੱਚ ਪਹਿਲਾਂ ਆਪਾਂ ਕੋਲ ਵੱਲ ਵੱਧਦੇ ਹਾਂ ਅਤੇ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ ਠੀਕ ਹੈਲੋ ਜੀ ਹੈਲੋ ਜੀ ਜੈ ਗੁਰਦੇਵ ਜੀ ਧੰਨ ਗੁਰਦੇਵ ਜੀ ਜੈ ਗੁਰਦੇਵ ਭੈਣ ਜੀ ਮੈਂ ਸੱਤਿਆ ਮਹਿਮੀ ਬੋਲਦੀ ਹਾਂ ਭੈਣ ਮੇਰੀ ਸਭ ਤੋਂ ਪਹਿਲਾਂ ਸੰਤ ਰਾਮਾਨੰਦ ਮਹਾਰਾਜ ਦੇ ਜਨਮ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਸਭ ਵਧਾਈਆਂ ਜੀ ਕੋਟ ਕੋਟ ਇਹਨਾਂ ਨੂੰ ਨਮਸਕਾਰ ਕਰਦੇ ਹਾਂ ਅਤੇ ਸ਼ਰਧਾ ਦੇ ਫੁੱਲ ਵੀ ਨਾਲ ਭੇਟ ਕਰਦੇ ਹਾਂ ਜੀ ਹਾਂਜੀ ਸੰਤ ਚੱਲ ਤੂੰ ਥਲ ਬਣਾ ਦਿੰਦੇ ਸੰਤ ਚੱਲ ਤਾਂ ਥਲ ਬਣਾ ਦਿੰਦੇ ਮੋਇਆਂ ਵਿੱਚ ਜਾਨਾ ਪਾ ਦਿੰਦੇ ਮੋਇਆਂ ਵਿੱਚ ਜਾਨਾ ਪਾ ਦਿੰਦੇ ਸਤ
ਸਤਿਗੁਰ ਵੈਦ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਸਤਿਗੁਰ ਵੈਦ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਮੈਨੂੰ ਵੇਖ ਲੈਣ ਦੇ ਮੱਥਾ ਟੇਕ ਲੈਣ ਦੇ ਮੈਨੂੰ ਵੇਖ ਲੈਣ ਦੇ ਮੱਥਾ ਟੇਕ ਲੈਣ ਦੇ ਸਤਿਗੁਰ ਵੈਦ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਸਤਿਗੁਰ ਵੈਦ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ ਭੈਣ ਜੀ ਇਹ ਮੈਂ ਗਾਣਾ ਬਿਲਕੁਲ ਸੱਚ ਕਹਿ ਰਹੀ ਹਾਂ ਜਿੱਦਾਂ ਮੇਰਾ ਪੋਤਾ ਬਹੁਤ ਬਿਮਾਰ ਹੋ ਗਿਆ ਸੀ ਸੰਦੇ ਮੈਂ ਸਾਰੀ ਰਾਤ ਬਹਿ ਕੇ ਅਰਦਾਸ ਕੀਤੀ ਮਹਾਰਾਜ ਜੀ ਤੁਸੀਂ ਵੈਦ ਬਣ ਕੇ ਚਲ ਜਾਓ ਮੇਰੇ ਪੁੱਤ ਨੂੰ ਭੈਣ ਜੀ ਮੇਰਾ ਪੁੱਤ ਹੁਣ ਠੀਕ ਆ ਤੇ ਮੈਂ ਕਹਿੰਦੀ ਹਾਂ ਕਿ ਮੇਰੇ ਸਤਿਗੁਰ ਵਰਗਾ ਕੋਈ ਹੋਣਾ ਨੀ ਨਾ ਹੋਇਆ ਉਹ ਵਾਕਿਆ ਵੈਦ ਬਣ ਕੇ ਪਹੁੰਚਦਾ ਆ ਉਹਨੂੰ ਜਿਹੜੇ ਰੂਪ ਚ ਵੀ ਤੁਸੀਂ ਬੁਲਾਉਂਦੇ ਆ ਉਹ ਜ਼ਰੂਰ ਆਉਂਦਾ ਜ਼ਰੂਰ ਪਹੁੰਚਦਾ ਸਰ ਜੈ ਗੁਰਦੇਵ ਤੇ ਧੰਨ ਗੁਰਦਾਨ ਜੀ ਧੰਨ ਗੁਰਦੇਵ ਇਹ ਤਾਂ ਸਾਡੇ ਸਤਿਆ ਮਹਿਮੀ ਜੀ ਦੇਖੋ ਜੀ ਉਹਨਾਂ ਦਾ ਆਪਣੀ ਜ਼ਿੰਦਗੀ ਦਾ ਤਜਰਬਾ ਜਿਹੜਾ ਉਹਨਾਂ ਨੇ ਦੱਸਿਆ ਜਿਨ੍ਹਾਂ ਨੇ ਯਕੀਨ ਗੁਰਾਂ ਦੇ ਸ਼ਬਦਾਂ ਤੇ ਕੀਤਾ ਉਹਨਾਂ ਦੀਆਂ ਅਰਦਾਸਾਂ ਵੀ ਉਹ ਪੂਰੀਆਂ ਕਰਦਾ ਸੱਚਮੁੱਚ ਹੀ ਵੈਦ ਬਣ ਕੇ ਸੱਚ ਦੀ ਦਵਾਈ ਦਿੰਦਾ ਆ ਤੇ ਉਹ ਬਿਮਾਰਾਂ ਨੂੰ ਠੀਕ ਕਰਦਾ ਉਹ ਆਪਾਂ ਉਹਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਤੇ ਆਪਾਂ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ ਜਿੰਨੇ ਵੀ ਇਸ ਟਾਈਮ ਸੁਣਦੇ ਆ ਦੇਖਦੇ ਆ ਸਭਨਾਂ ਨੂੰ ਲੱਖ ਲੱਖ ਵਧਾਈਆਂ ਜੀ ਸੰਤ ਰਾਮਾਨੰਦ ਜੀ ਦੇ ਜਨਮ ਦਿਨ ਦੀ ਹਾਂਜੀ ਹਾਂਜੀ ਹਾਂ ਜਦੋਂ ਉਹ ਜਦ ਪਹਿਲਾਂ ਆਪਾਂ ਵੱਧਦੇ ਕੋਲਵਾਲ ਫਿਰ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ ਹੈਲੋ ਜੀ ਹੈਲੋ ਜੀ ਜੈ ਗੁਰਦੇਵ ਭੈਣ ਜੀ ਧੰਨ ਗੁਰਦੇਵ ਧੰਨ ਗੁਰਦੇਵ ਜੀ ਧੰਨ ਗੁਰਦੇਵ ਜੀ ਹਾਂਜੀ ਭੈਣ ਜੀ ਵਿਦਿਆ ਜੀ ਭੈਣ ਜੀ ਵਿਦਿਆ ਬਹੁਤ ਸੋਹਣਾ ਟੌਪਿਕ ਤੁਸੀਂ ਰੱਖਿਆ ਆ ਹਾਂਜੀ ਤੇ ਮੈਂ ਛੋਟਾ ਜਿਹਾ ਸ਼ਬਦ ਹੀ ਪੜ੍ਹਨਾ ਆ ਦੋ ਤਿੰਨ ਮਿੰਟ ਦੇ ਵਿੱਚ ਹੀ ਹਾਂਜੀ ਹਾਂਜੀ ਆਓ ਜੀ ਫਰੀਦਕੋਟ ਤੋਂ ਬੋਲਦੀ ਹਾਂ ਆਓ ਜੀ ਆਓ ਜੀ ਦੋਨਾਂ ਭੈਣਾਂ ਨੂੰ ਬਹੁਤ ਬਹੁਤ ਜੈ ਗੁਰਦੇਵ ਮੈਂ ਇਹ ਕਹਿਣਾ ਸੀ ਵੀ ਦੋ ਕੁ ਵੀਕਾ ਪਹਿਲਾਂ ਮੈਂ 50 ਪੌਂਡ ਆਪਣੇ ਪੋਤੇ ਦੇ ਬਰਥਡੇ ਲਈ ਦੇਣੇ ਖੁਸ਼ੀ ਚ ਦੇਣੇ ਚਾਹੁੰਦੀ ਸੀ ਹਾਂਜੀ ਉਹ ਬਾਈ ਮਿਸਟੇਕ ਲੇਟ ਹੋਏ ਆ ਤੇ ਉਹ ਤੁਹਾਨੂੰ ਸ਼ਾਇਦ ਹੁਣ ਉਹ ਅਮਰਜੀਤ ਹੁਣਾਂ ਨੂੰ ਪ੍ਰੇਮ ਲਾਲ ਹੁਣਾਂ ਨੂੰ ਅਸੀਂ ਕਹਿ ਦਿੱਤਾ ਸੀ ਵੀ ਤੁਸੀਂ ਦੇ ਦਿਓ ਜੀ ਤੇ ਉਹਨਾਂ ਨੇ ਉਹ ਸ਼ਾਇਦ ਕੱਲ੍ਹ ਪਹੁੰਚਾ ਦਿੱਤੇ ਹੋਊਗੇ ਦੋ ਵੀਕਾਂ ਪਹਿਲਾਂ ਕਿਹਾ ਸੀ ਪਰ ਉਹਨਾਂ ਨੂੰ ਮਿਸਟੇਕ ਲੱਗੀ ਤੇ ਅਸੀਂ ਉਹਨਾਂ ਨੇ ਪਹੁੰਚਾ ਨਹੀਂ ਹੋਏ ਉਹਨਾਂ ਨੂੰ ਜੀ ਕੋਈ ਗੱਲ ਨਹੀਂ ਭੈਣ ਮੇਰੀ ਪਹੁੰਚ ਜਾਣਗੇ ਕੱਲ੍ਹ ਦੇ ਦਿੱਤੇ ਹੋਊਗੇ ਜਾਂ ਅੱਜ ਦੇ ਦੇ ਦੇਣਗੇ ਠੀਕ ਹੈ ਛੋਟਾ ਜਿਹਾ ਸ਼ਬਦ ਆ ਠੀਕ ਹੈ ਜੈ ਗੁਰਦੇਵ ਜੀ ਠੀਕ ਹੈ ਜੀ ਤੱਕਿਆ ਮੈਂ ਸਤਿਗੁਰ ਦਾ ਦਰਬਾਰ ਕਿਉਂ ਵਰਨਾ ਦਾ ਸਾਂਝਾ ਜੀ ਅੰਦਰ ਬੈਠਾ ਰੱਬੀ ਅਵਤਾਰ ਕਿਉਂ ਵਰਨਾ ਦਾ ਸਾਂਝਾ ਇੱਕ ਵਾਰ ਜੋ ਦਰਸ਼ਨ ਪਾਉਂਦਾ ਇਸ ਦਾ ਹੋ ਕੇ ਰਹਿ ਜਾਂਦਾ ਖਬਰੇ ਕੀ ਕਰਦਾ ਚਮਤਕਾਰ ਕਿਉਂ ਵਰਨਾ ਦਾ ਸਾਂਝਾ ਤੱਕਿਆ ਮੈਂ ਸਤਿਗੁਰ ਦਾ ਦਰਬਾਰ ਕਿਉਂ ਵਰਨਾ ਦਾ ਸਾਂਝਾ ਖਾਲਕਤ ਵਿੱਚ ਖਾਲਕ ਵੱਸਦਾ ਖਾਲਕ ਵਿੱਚ ਖਾਲਕਤ ਦੱਸਦਾ ਕਰਨਾ ਸਿਖਾਂਦਾ ਸਭ ਨਾਲ ਪਿਆਰ ਕਿਉਂ ਵਰਨਾ ਦਾ ਸਾਂਝਾ ਤੱਕਿਆ ਮੈਂ ਸਤਿਗੁਰ ਦਾ ਦਰਬਾਰ ਕਿਉਂ ਵਰਨਾ ਦਾ ਸਾਂਝਾ ਤੂੰ ਤੂੰ ਦਾ ਪਾਠ ਪੜਾਵੇ ਨਾਮ ਦਾ ਜਾਮ ਪਿਲਾਵੇ ਸਭ ਨੂੰ ਵੰਡਦਾ ਹੈ ਨਾਮ ਖੁਮਾਰ ਕਿਉਂ ਵਰਨਾ ਦਾ ਸਾਂਝਾ ਰੂਹ ਰਾਣੀ ਨਗਮੇ ਗਾਉਂਦੀ ਵਿਦਿਆ ਨੂੰ ਇਹ ਸਮਝਾਉਂਦੀ ਕਰਿਆ ਕਰ ਅਮਲਾਂ ਦਾ ਪ੍ਰਚਾਰ ਕਿਉਂ ਵਰਨਾ ਦਾ ਸਾਂਝਾ ਤੱਕਿਆ ਮੈਂ ਸਤਿਗੁਰ ਦਾ ਦਰਬਾਰ ਕਿਉਂ ਵਰਨਾ ਦਾ ਸਾਂਝਾ ਅੰਦਰ ਬੈਠਾ ਰੱਬੀ ਅਵਤਾਰ ਕਿਉਂ ਵਰਨਾ ਦਾ ਸਾਂਝਾ ਜੀ ਬਹੁਤ ਵਧੀਆ ਭੈਣ ਜੀ ਬਹੁਤ ਵਧੀਆ ਇਹ ਤਾਂ ਸਾਡੀ ਵਿਦਿਆ ਭੈਣ ਜੀ ਤੋਂ
अपना शब्द पढ़ के गए बाकिया ही चौंबरना दा सांझा क्योंकि सांझा उपदेश दिंदे सन। जिस तरह विद्या जी ने पढ़िया शब्द सतगुर इन्हां नूं तंदुरुस्तियां बख्शे ते इसे तरह चढ़दी कला चा के हमेशा शब्द पढ़दे रहन जी। जिस तरह आपां गल करदे सीगे संत रामानंद जी दी, जदों उह इत्थे आए आ जिस तरह आपां कह लईए बाणी दे विच लिखिआ निश्चे ऊच करे मेरा गोविंद काहू ते ना डरे, क्योंकि उन्होंने बेधड़क हो के बेकौफ हो के उन्होंने जो संदेशे वंडे आ जी, जो गुरां दी बाणी जो गुरुआं दे पावन बचन उन्होंने संगतां दे विच वंडे आ ते सारे समाज नूं सारी संगत नूं नीचो उच्चे करता नाम दे नाल जोड़ के। आपां पहला कोल वाल वधदे आ फिर इसे तरह गलबात जारी रखांगे। हैलो जी। हैलो जी, जय गुरदेव जी। धन गुरदेव जी, कौन बोलदे हो? मैं ਕੰਜੀ ਜਿੰਦਰ ਬੋਲਦੀ ਆ ਲੈਸਟਰ ਤੋਂ। ਹਾਂਜੀ ਹਾਂਜੀ, ਆਓ ਜੀ ਜੀ ਆਇਆਂ ਨੂੰ ਭੈਣ ਮੇਰੀ। ਜੀ ਦੇਵ ਜੀ, ਥੈਂਕ ਯੂ ਜੀ, ਤੁਹਾਡਾ ਪ੍ਰੋਗਰਾਮ ਬਹੁਤ ਸੋਹਣਾ ਚੱਲ ਰਿਹਾ। ਥੈਂਕ ਯੂ ਜੀ। ਤੇ ਬਾਕੀ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਵੱਲੋਂ ਰਾਮਾਨੰਦ ਜੀ ਬਾਬਾ ਜੀ ਨੂੰ ਫਸ਼ਰਦਾ ਦੇ ਫੁੱਲ ਭੇਟ ਕਰਦੇ ਆ ਆਪਾਂ ਜੀ। ਤੇ ਹਾਂਜੀ, ਤੇ ਮੈਂ ਇੱਕ ਛੋਟਾ ਜਿਹਾ ਸ਼ਬਦ ਲੈ ਕੇ ਆਈ ਆ। ਹਾਂਜੀ ਬੋਲੋ ਜੀ। ਹਾਂਜੀ, ਸੋਹਣੇ ਮੜਿਆ ਮੰਦਰ ਬਣੀ ਨਿਸ਼ਾਨੀ ਦੁਨੀਆਂ ਤੇ, ਸੋਹਣੇ ਮੜਿਆ ਮੰਦਰ ਬਣੀ ਨਿਸ਼ਾਨੀ ਦੁਨੀਆਂ ਤੇ, ਰਾਮਾਨੰਦ ਜੀ ਦੀ ਚਮਕੇਗੀ ਕੁਰਬਾਨੀ ਦੁਨੀਆਂ ਤੇ, ਹੋ ਰਾਮਾਨੰਦ ਜੀ ਦੀ ਚਮਕੇਗੀ ਕੁਰਬਾਨੀ ਦੁਨੀਆਂ ਤੇ, ਰਵੀਦਾਸ ਗੁਰਾਂ ਦੀ ਬਾਣੀ ਵਿਆਖਿਆ ਕਰ ਸਮਝਾਉਂਦੇ ਸੀ, ਬੋਲੇ ਸੋ ਨਿਰਭੈ ਦਾ ਜੈਕਾਰਾ ਸਦਾ ਲਗਾਉਂਦੇ ਸੀ, ਸੇਵਾ ਸਿਮਰਨ ਉੱਚਾ ਹੁੰਦਾ ਬਾਣੀ ਦੁਨੀਆਂ ਤੇ, ਰਾਮਾਨੰਦ ਜੀ ਦੀ ਚਮਕੇਗੀ ਕੁਰਬਾਨੀ ਦੁਨੀਆਂ ਤੇ, ਸ਼ਹਿਰ ਵਿਆਨਾ ਵਿੱਚ ਆਸਟ੍ਰੇਲੀਆ ਤਾਣਾ ਹੀ ਉਂਝਲ ਗਿਆ, ਸਤਿਗੁਰੂ ਦੇ ਪ੍ਰਚਾਰ ਤੋਂ ਉੱਤੇ ਪਾਣਾ ਹੀ ਵਰਤ ਗਿਆ, ਵਾਰ ਵਾਰ ਨਾਮ ਮਿਲਦੀ ਏ, ਹੋ ਵਾਰ ਵਾਰ ਨਾਮ ਮਿਲਦੀ ਏ ਜਿੰਦਗਾਨੀ ਦੁਨੀਆਂ ਤੇ, ਰਾਮਾਨੰਦ ਜੀ ਦੀ ਚਮਕੇਗੀ ਕੁਰਬਾਨੀ ਦੁਨੀਆਂ ਤੇ, ਸ਼ਰਧਾ ਦੇ ਫੁੱਲ ਇਕੱਠੇ ਹੋ ਕੇ ਭੇਟ ਚੜਾਈਏ ਜੀ, ਕਰ ਕਰ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਕਰਾਈਏ ਜੀ, ਹੋ ਸ਼ਰਧਾ ਦੇ ਫੁੱਲ ਇਕੱਠੇ ਹੋ ਕੇ ਭੇਟ ਚੜਾਈਏ ਜੀ, ਕਰ ਕਰ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਕਰਾਈਏ ਜੀ, ਪਾਲ ਇਹ ਬਿਰਖਾਂ ਵਾਲਿਆ ਹੋ ਜੀ, ਪਾਲੇ ਬਿਰਖਾਂ ਵਾਲਿਆ ਮਿਸ਼ਨ ਰੂਹਾਨੀ ਦੁਨੀਆਂ ਤੇ, ਰਾਮਾਨੰਦ ਜੀ ਦੀ ਚਮਕੇਗੀ ਕੁਰਬਾਨੀ ਦੁਨੀਆਂ ਤੇ, ਰਾਮਾਨੰਦ ਜੀ ਦੀ ਚਮਕੇਗੀ ਕੁਰਬਾਨੀ ਦੁਨੀਆਂ ਤੇ, ਸੋਹਣੇ ਮਣਿਆ ਮੰਦਰ ਬਣੀ ਨਿਸ਼ਾਨੀ ਦੁਨੀਆਂ ਤੇ, ਰਾਮਾਨੰਦ ਜੀ ਦੀ ਚਮਕੇਗੀ ਬਿਲਕੁਲ ਬਿਲਕੁਲ ਜੀ, ਜਿੱਦਾਂ ਮਤਲਬ ਰੂਹ ਨੂੰ ਖੜੇ ਹੁੰਦੇ ਆ ਬੰਦੇ ਦੇ, ਹਨਾ, ਸੁਣ ਕੇ ਬਿਲਕੁਲ। ਹਾਂਜੀ, ਇਸੇ ਤਰ੍ਹਾਂ ਸਤਿਗੁਰ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਮੇਰਾ ਕਰੇ ਇਹਨਾਂ ਤੇ ਬੱਚਿਆਂ ਤੇ ਪਰਿਵਾਰ ਤੇ।
ਇਸੇ ਤਰ੍ਹਾਂ ਆਪਾਂ ਗੱਲ ਕਰਦੇ ਸੀਗੇ ਕਿ ਸਤਿਗੁਰਾਂ ਨੇ ਜਿੱਦਾਂ ਸਤਿਗੁਰ ਅਰਦਾਸ ਮਹਾਰਾਜ ਜੀ ਦਾ ਪਾਵਨ ਬਚਨ ਆ, ਨੀਚੇ ਉੱਚ ਕਰੇ ਮੇਰਾ ਸਤਿਗੁਰ ਕਾਹੂ ਤੇ ਨਾ ਡਰੇ, ਕਾਹੂ ਤੇ ਨਾ ਡਰੇ, ਕਿਉਂਕਿ ਇਹ ਸੰਤ ਰਾਮਾਨੰਦ ਜੀ ਨੇ ਸੰਦੇਸ਼ਾ ਜੋ ਸੰਸਾਰ ਦੇ ਵਿੱਚ ਦਿੱਤਾ ਜੀ। ਤਾਂ ਪਹਿਲਾਂ ਬਾਤ ਦੇ ਕੋਲ ਵੱਲ, ਠੀਕ ਹੈ, ਫਿਰ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ ਜੀ। ਹੈਲੋ ਜੀ, ਹਾਂਜੀ, ਜੈ ਗੁਰਦੇਵ ਜੀ। ਧੰਨ ਗੁਰਦੇਵ ਜੀ, ਚਰਜੀਤ ਸਿੰਘ ਵੱਲੋਂ ਦੋਹਾਂ ਬੀਬੀਆਂ ਨੂੰ, ਹਾਂਜੀ, ਤੁਹਾਡਾ ਜੀ ਤੇ ਸੰਤ ਰਾਮਾਨੰਦ ਜੀ ਉਹਨਾਂ ਦੇ ਪ੍ਰੇਮ ਨੂੰ ਤੇ ਕੁਰਬਾਨੀ ਨੂੰ ਕੋਟ ਕੋਟ ਪ੍ਰਣਾਮ ਕਰਦਾ ਜੀ। ਤੇ ਬਾਕੀ ਜਿਹੜੇ ਕੋਲਰ ਆਏ ਹਨ ਉਹਨਾਂ ਦਾ ਵੀ ਧੰਨਵਾਦ ਕਰਨਾ ਹੈਗਾ। ਤੇ ਮੇਰੀ ਵਾਈਫ ਜਿਹੜਾ ਸਿਹਤ ਠੀਕ ਨੀ, ਪਰ ਫਿਰ ਵੀ ਉਹ ਚੰਨ ਦਾ ਇੰਨਾ ਬੋਲਣਾ ਚਾਹੁੰਦੀ ਹੈਗੀ ਆ, ਤੇ ਸੁਣੋ ਜੀ। ਹਾਂਜੀ ਹਾਂਜੀ, ਬੋਲੋ ਜੀ। ਹਾਂ, ਜੈ ਗੁਰਦੇਵ ਭੈਣ ਜੀ, ਦੋਨੋਂ ਭੈਣਾਂ ਜੈ ਗੁਰਦੇਵ। ਧੰਨ ਗੁਰਦੇਵ ਜੀ, ਰਾਮਾਨੰਦ ਜੀ ਦੇ ਜਨਮ ਦਿਨ ਦੀਆਂ ਸਾਰੀਆਂ ਸੰਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੁਹਾਡਾ ਨਾਂ ਕੀ ਆ ਭੈਣ ਮੇਰੀ? ਹਾਂਜੀ, ਦੋ ਮੈਂ ਲਾਈਨ ਬੋਲਣ ਲੱਗੀ ਹਾਂ। ਹਾਂਜੀ ਬੋਲੋ ਜੀ। ਰੁਤਬਾ ਬੜਾ ਮਹਾਨ ਗੁਰਾਂ ਦਾ, ਰੁਤਬਾ ਬੜਾ ਮਹਾਨ ਜੀ, ਰਾਮਾਨੰਦ ਜੀ ਕੌਮ ਦੀ ਖਾਤਰ ਕੀਤੀ ਜਿੰਦ ਕੁਰਬਾਨ। ਗੁਰੂ ਰਵਿਦਾਸ ਜੀ ਦਾ ਮਿਸ਼ਨ ਇਹਨਾਂ ਦੇ ਕਣ ਕਣ ਅੰਦਰ ਵਸਿਆ, ਜੋ ਵੀ ਦਰ ਤੇ ਆਇਆ ਉਹਨਾਂ ਨੂੰ ਗੁਰਾਂ ਦਾ ਮਾਰਗ ਦੱਸਿਆ। ਗੁਰੂ ਰਵਿਦਾਸ ਦਾ ਲੈ ਕੇ ਸੰਦੇਸ਼ ਘੁੰਮੇ ਕੁੱਲ ਜਹਾਨ, ਰਾਮਾਨੰਦ ਜੀ ਕੌਮ ਦੀ ਖਾਤਰ ਕੀਤੇ ਜਿੰਦ ਕੁਰਬਾਨ। ਸੰਤ ਨਿਰੰਜਨ ਦਾਸ ਜੀ ਦੇ ਨਾਲ ਦੇਸ਼ ਵਿਦੇਸ਼ੀ ਜਾਂਦੇ, ਗੁਰੂ ਰਵਿਦਾਸ ਜੀ ਦੀ ਬਾਣੀ ਗਾ ਗਾ ਸਭਨਾਂ ਨੂੰ ਸਮਝਾਉਂਦੇ, ਰਹਿਬਰਾਂ ਨੇ ਕਿੰਜ ਹੱਕ ਲੈ ਕੇ ਦਿੱਤੇ, ਕਰਦੇ ਖੋਲ ਬਿਆਨ, ਰਾਮਾਨੰਦ ਜੀ ਕੌਮ ਦੀ ਖਾਤਰ ਕੀਤੀ ਜਿੰਦ ਕੁਰਬਾਨ। ਥਾਂ ਥਾਂ ਮੰਦਰ ਸਤਿਗੁਰਾਂ ਦੇ ਹੱਥੀਂ ਆਪ ਬਣਵਾਏ, ਜਨਮ ਸਥਾਨ ਕਾਂਚੀ ਦੇ ਤੀਰਥ ਦੇ ਹਰ ਕੋਈ ਦਰਸ਼ਨ ਕਰਨਾ ਚਾਹੇ, ਡੇਰਾ ਸੱਚਖੰਡ ਬੱਲਾ ਬਣ ਗਿਆ ਪੂਜਣ ਯੋਗ ਸਥਾਨ, ਰਾਮਾਨੰਦ ਜੀ ਕੌਮ ਦੀ ਖਾਤਰ ਕੀਤੀ ਜਿੰਦ ਕੁਰਬਾਨ। ਦਲਿਤ ਕੌਮ ਦੇ ਰਹਿਵਰ ਸੱਚ ਦਾ ਪਰਚਮ ਸੀ ਲਹਿਰਾਇਆ, ਵਿੱਚ ਬਿਆਨਾ ਜਾਲਮਾਂ ਨੇ ਸੀ ਡਾਢਾ ਕਹਿਰ ਕਮਾਇਆ, ਸਾਲੋਂ ਦੇ ਸਤਪਾਲ ਸ਼ਹਾਦਤ ਕੌਮ ਦੀ ਲਈ ਬਿੱਲੇ ਪਾਉਣ, ਰਾਮਾਨੰਦ ਜੀ ਕੌਮ ਦੀ ਖਾਤਰ ਕੀਤੀ ਜਿੰਦ ਕੁਰਬਾਨ, ਰਾਮਾਨੰਦ ਜੀ ਕੌਮ ਦੀ ਖਾਤਰ ਕੀਤੀ ਜਿੰਦ ਕੁਰਬਾਨ। ਇਹਨਾਂ ਕਹਿੰਦੀ ਹੋਈ ਜੈ ਗੁਰਦੇਵ। ਧੰਨ ਧੰਨ ਗੁਰਦੇਵ ਜੀ, ਧੰਨ ਗੁਰਦੇਵ। ਇਹ ਤਾਂ ਸਾਡੀ ਭੈਣ ਜੀ ਬਹੁਤ ਹੀ ਸੁੰਦਰ ਆਪਣੇ ਪਾਵਨ ਬਚਨ ਦੇ ਨਾਲ ਸਤਿਗੁਰਾਂ ਦੇ ਸ਼ਬਦ ਉਚਾਰਨ ਕੀਤੇ ਹਨ। ਸਤਿਗੁਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਇਸੇ ਤਰ੍ਹਾਂ ਆਉਂਦੇ ਰਹਿਣ ਹਰੇਕ ਹਫ਼ਤੇ ਅਤੇ ਆਪਣੇ ਸ਼ਬਦ ਪੜ੍ਹਦੇ ਰਹਿਣ ਜੀ। ਇਸੇ ਤਰ੍ਹਾਂ ਆਪਾਂ ਗੱਲ ਕਰਦੇ ਸੀਗੇ ਕਿ ਸੰਤ ਰਾਮਾਨੰਦ ਜੀ ਨੇ ਬਹੁਤ ਉੱਚੇ ਉੱਚੇ ਕੰਮ ਕੀਤੇ ਅਤੇ ਸੋਹਣੇ ਕੀਤੇ, ਜੋ ਉਹਨਾਂ ਦੇ ਸੁਪਨੇ ਸਨ ਜੀ ਉਹ ਸਾਰੇ ਹੋਏ ਵੀ ਆ ਅਤੇ ਹੁੰਦੇ ਵੀ ਆ। ਆ ਜੋ ਕਾਂਛੀ ਟੀ ਵੀ ਮੀਡੀਆ ਹੈ ਉਹਨਾਂ ਦਾ ਸੁਪਨਾ ਸੀ ਜੀ, ਉਹਨਾਂ ਦਾ ਸੁਪਨਾ ਦੇਖ ਲਓ, ਅੱਜ ਕਰੋੜਾਂ ਹੀ ਲੋਕ ਹਾਂਜੀ ਇਹ ਮੀਡੀਆ ਦੇ ਰਾਹੀਂ ਬਹੁਤ ਕੁਝ ਸੁਣਦੇ ਆ, ਬਹੁਤ ਕੁਝ ਸਮਝਦੇ ਆ। ਸਵੇਰ ਨੂੰ ਦੇਖੋ ਅੰਮ੍ਰਿਤ ਬਾਣੀ ਦੇ ਪਾਠ ਹੁੰਦੇ ਆ, ਸਾਰਾ ਦਿਨ ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ। ਪਹਿਲਾਂ ਵਾਧੇ ਕੋਲ ਵਾ, ਹੈਲੋ ਜੀ। ਹੈਲੋ, ਜੈ ਗੁਰਦੇਵ, ਜੈ ਜੈ ਭਾਰਤ ਭੈਣ ਜੀ। ਧੰਨ ਗੁਰਦੇਵ ਜੀ, ਜੈ ਭਾਰਤ। ਦੋਨਾਂ ਨੂੰ ਬਹੁਤਾ ਬਹੁਤਾ ਨਮਸਕਾਰ ਤੇ ਕਾਂਸੀ ਟੈਲੀਵਿਜ਼ਨ। ਥੈਂਕ ਯੂ ਭੈਣ ਜੀ। ਆਪਣਾ ਸਤਿਗੁਰ ਦਾ ਕੱਲ ਜਨਮ ਦਿਨ ਸੀਗਾ, ਉਹ ਆਪਾਂ ਲਈ ਇੱਕ ਜੀਵਨ ਆਇਆ ਸੀਗਾ, ਮੁੜਕੇ ਰਵਿਦਾਸ ਆਇਆ ਸੀਗਾ ਜੀ। ਬਿਲਕੁਲ ਬਿਲਕੁਲ, ਜੇ ਕੋਈ ਮੰਨੇ ਜਾਂ ਨਾ ਮੰਨੇ ਜੀ, ਆਇਆ ਜਦੋਂ ਖੀਰਲੀ ਟਾਈਮ ਸਾਡੇ ਘਰ, ਤਦ ਮੇਰੇ ਇੱਕ ਬੇਟੇ ਨੂੰ ਕਹਿੰਦਾ, ਦਵਿੰਦਰ ਦਾ ਕੈਮਰਾ ਲਿਆ ਸਾਡੀ ਫੋਟੋ ਖਿੱਚਾ, ਆ ਜਾ ਆਪਾਂ ਫੋਟੋ ਖਿੱਚ ਲਈਏ ਜੀ ਜੀ ਜੀ। ਮੈਨੂੰ ਉਹੋ ਹੀ ਆਵਾਜ਼ਾਂ ਯਾਦ ਆਉਂਦੀਆਂ ਰਹਿੰਦੀਆਂ, ਇਹੋ ਗੱਲ ਕਿਉਂਕਿ ਜਦੋਂ ਇੱਕ ਵਾਰੀ ਕਹਿੰਦੇ ਆਪਾਂ ਟੈਲੀਵਿਜ਼ਨਾਂ ਦੀ ਬਣਾਈਏ ਕੁਛ ਸੋਚੀਏ, ਤਾਂ ਮੈਂ ਤੇ ਉਹ ਜਿਹੜੀ ਭੈਣ ਜੀ ਘਰੇ ਕਿਹੜੇ ਪਏ ਭੈਣ ਜੀ ਜੀਤ ਤੋਂ, ਅਸੀਂ ਦਬਦਾ ਉਹਨਾਂ ਨੂੰ ਪੈਸੇ ਕੱਢ ਕੇ ਫੜਾ ਦਿੱਤੇ। ਮੈਂ ਅਸੀਂ ਕਿਹਾ ਲੈ ਤੁਸੀਂ ਹਨਾ ਟੈਲੀਵਿਜ਼ਨ ਖੋਲੋ, ਅੱਜ ਤੁਸੀਂ ਪੈਸੇ ਲੈ ਲਓ ਜੀ। ਤੇ ਜਦੋਂ ਸੋਨੇ ਦੀਆਂ ਗੱਲਾਂ ਕੀਤੀਆਂ, ਭੈਣ ਜੀ ਮਿਲ ਭਾਜੀ ਨਿਰਮਲ ਕੇ ਘਰ ਮਿਲ ਲਓ, ਕਹਿੰਦੀ ਆ ਜਾ ਆਪਾਂ ਕੁਛ ਕਰੀਏ, ਮੈਂ ਕਿਹਾ ਆ ਜਾ ਆਪਾਂ ਕੁਛ ਕਰਦੇ ਆ। ਤੇ ਜਦੋਂ ਨਾ ਮਹਾਰਾਜ ਜੀ ਹੁਣੀ ਇੱਕ ਏਦਾਂ ਦੇ ਸੀਗੇ ਨਾ ਮਾਲਕ ਜੀ, ਜਦੋਂ ਮੂੰਹੋਂ ਬੋਲਦੇ ਸੀਗੇ ਉੱਥੇ ਢੇਰ ਲੱਗ ਜਾਂਦੇ। ਬਿਲਕੁਲ ਜੀ ਬਿਲਕੁਲ, ਉਹ ਇੱਕ ਢੇਰ ਆਪਾਂ ਲਈ ਨੀ
ਸੀ ਲਾਉਂਦੇ ਉਹ ਕਹਿੰਦੇ ਸੀ ਤੁਹਾਡਾ ਪਰਿਵਾਰ ਵੀ ਏਦਾਂ ਹੀ ਰਵੇ ਜੀ ਜੀ ਬਿਲਕੁਲ ਮੈਨੂੰ ਕਹਿਣਾ ਬੇਟਾ ਤੂੰ ਭੈਣ ਕਿੰਨੀ ਕਰਮ ਆਈ ਹੈ ਜਿਹੜੇ ਤੇਰੇ ਚਾਰੇ ਬੱਚੇ ਤੇਲੇ ਭਗਵਾਨ ਦਾ ਰੂਪ ਆ ਤੇ ਤੁਹਾਡੇ ਵਰਗੇ ਭਗਵਾਨਾਂ ਦੇ ਘਰ ਸਾਡੇ ਦਰਸ਼ਨ ਜੇ ਪਏ ਆ ਜੀ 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 ਮੈਂ ਇੰਡੀਆ ਚ ਭੈਣ ਜੀ ਮਾੜਾ ਜਿਹਾ ਕੁੱਲੀ ਘਰ ਬਣਾਇਆ ਤੇ ਮੈਂ ਬੱਲਾਂ ਨੂੰ ਗਈ ਮੈਂ ਕਿਹਾ ਮਹਾਰਾਜ ਜੀ ਘਰ ਆਇਓ ਮੈਂ ਕੁੱਲੀ ਲਈ ਆ ਹੱਸ ਪਏ ਦੋਨੇ ਜੀ ਤੇ ਅਸੀਂ ਕੁੜੀਏ ਕੱਲ ਨੂੰ ਕੁੱਲੀ ਆਉਣਾ ਤੂੰ ਘਰੇ ਹੀ ਰਹੀ ਮੈਂ ਤੇ ਚੰਗਾ ਤੇ ਜਦੋਂ ਅੰਦਰ ਵੜੇ ਕਹਿੰਦੇ ਆਹ ਕੁੱਲੀ ਮੈਂ ਕਿਹਾ ਇਹੋ ਕੁੱਲੀ ਆ ਉਹਨੇ ਇੱਕ ਵਾਰ ਕਹਿੰਦਾ ਜਿਹੜਾ ਇਹ ਕੁੱਲੀ ਦਾ ਲਾਜਵਾਨ ਦਾ ਖੁਦ ਪਰਮਾਤਮਾ ਦਾ ਬੂਟਾ ਹੁੰਦਾ ਹੈ ਆਪਣਾ ਕੁਛ ਵੀ ਨੀ ਭੈਣ ਜੀ ਇਸ ਟਾਈਮ ਤੇ ਮਹਾਰਾਜ ਜੀ ਦਾ ਆਪਾਂ ਨੂੰ ਟੈਲੀਫੋਨ ਆਇਆ ਸੀ ਮੈਂ ਟੈਲੀਫੋਨ ਤੇ ਮੈਂ ਤਾਂ ਦੋ ਜਣੇ ਬੋਲੇ ਸੀ ਉਸ ਟਾਈਮ ਤੇ ਮੈਂ ਇਹ ਵਰਡ ਕਹੇ ਮੈਂ ਕਿਹਾ ਸਾਡਾ ਮਹਾਰਾਜ ਜੀ ਨੀ ਮਰਿਆ ਤੁਸੀਂ ਆਪਣੇ ਗ੍ਰੰਥ ਦੇ ਗੋਲੀਆਂ ਮਾਰੀਆਂ ਸਾਡਾ ਮਹਾਰਾਜ ਜੀ ਤਾਂ ਪਰਿਵਾਰ ਬਣ ਗਿਆ ਮਨ ਦਾ ਰੂਪ ਬਣ ਗਿਆ ਸਹੀ ਜਦੋਂ ਵੀ ਹੈ ਨਾ ਆਪਣੀ ਅੰਮ੍ਰਿਤ ਬਾਣੀ ਤੁਰੀ ਕਹਿੰਦੇ ਦੇ ਲੈ ਤੇਰੀ ਆਵਾਜ਼ ਭੈਣ ਜੀ ਉਹ ਆਪਾਂ ਲਈ ਭਗਵਾਨ ਸੀ ਹੁਣ ਵੀ ਆਪਣੇ ਕੋਲ ਆਪਣੇ ਕੋਲ ਹਮੇਸ਼ਾ ਜੀ ਆਪਣੇ ਨਾਲ ਜਿੱਦਣ ਨਵਾਂ ਸਾਲ ਮੈਂ ਟੈਲੀਫੋਨ ਕੀਤਾ ਤਾਂ ਮਹਾਰਾਜ ਜੀ ਕਹਿੰਦੇ ਤੂੰ ਆ ਜਾ ਮੈਂ ਕਿਹਾ ਮਹਾਰਾਜ ਜੀ ਮੈਂ ਆਉਂਦੀ ਹਾਂ ਕਹਿੰਦਾ ਮੈਂ ਵੀ ਉਹੀ ਚੀਜ਼ ਆ ਜੇ ਤੇਰੇ ਭਰਾ ਚੱਲ ਗਏ ਮੈਂ ਤਾਂ ਹੈ ਮੈਂ ਤਾਂ ਇਹ ਬਰਾਬਰ ਆ ਤੇਰੀਏ ਜਿਹੜੀਆਂ ਚੀਜ਼ਾਂ ਆ ਨਾ ਜਿਹੜੇ ਮਾਲਕ ਦੇ ਆਪਾਂ ਨੂੰ ਆਸ਼ੀਰਵਾਦ ਮਿਲੇ ਆ ਜਿਹੜੀ ਅੰਮ੍ਰਿਤ ਵਾਣੀ ਆਪਾਂ ਲਈ ਭਗਵਾਨ ਦਾ ਰੂਪ ਮਿਲਿਆ ਬਿਲਕੁਲ ਜੀ ਬਿਲਕੁਲ ਇਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ ਬਿਲਕੁਲ ਬਿਲਕੁਲ ਹੈ ਨਾ ਜੇ ਆਪਾਂ ਨੂੰ ਕੀ ਪਤਾ ਲੱਗਣਾ ਸੀ ਕਦੋਂ ਕੀ ਹੁੰਦਾ ਕਦੋਂ ਕੀ ਹੁੰਦਾ ਜੀ ਹੁਣ ਆਪਾਂ ਨੂੰ ਇਹ ਤਾਂ ਪਤਾ ਹਾਂਜੀ ਬਿਲਕੁਲ ਸਾਡੇ ਗੁਰੂ ਦਾ ਜਨਮ ਦਿਨ ਸਾਡੇ ਗੁਰੂ ਦਾ ਆਪਾਂ ਨੂੰ ਗੁਰੂ ਦਾ ਤਾਂ ਪਤਾ ਲੱਗਾ ਕਿ ਸਾਨੂੰ ਕੋਈ ਗੁਰੂ ਦੱਸਣ ਵਾਲਾ ਤਾਂ ਆ ਗਿਆ ਹਾਂਜੀ ਹਾਂਜੀ ਇਹ ਕੰਸ ਕੀ ਆ ਇਹੋ ਹੈ ਨਾ ਗੁਰਦਾਸ ਜੀ ਦਾ ਆ ਤਾਂ ਮੈਂ ਇਹੋ ਹੀ ਹੱਥ ਜੋੜਦੀ ਹਾਂ ਇਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ ਵਿੱਚੇ ਤੁਹਾਨੂੰ ਭੈਣੋ ਦੋਨੇ ਥੈਂਕ ਯੂ ਇਹੋ ਤੁਸੀਂ ਆਉਂਦੀਆਂ ਆ ਕੁਛ ਤਾਂ ਪਤਾ ਲੱਗਦਾ ਜੀ ਇਹ ਭੈਣ ਜੀ ਆਪਣਾ ਕੁਛ ਨੀ ਇਸ ਦੁਨੀਆਂ ਤੇ ਸਾਰਾ ਉਸ ਮਾਲਕ ਦਾ ਆ ਦੇਖੋ ਜੋ ਕੁਛ ਹੁੰਦਾ ਆ ਕਰੋਨਾ ਦਾ ਇਹ ਵੀ ਤਾਂ ਮਾਲਕ ਦੀ ਕੋਈ ਮੌਜ ਆ ਉਹਦੀ ਮਰਜ਼ੀ ਆ ਆਪਣੀ ਕਿਸੇ ਦੀ ਵੀ ਨੀ ਗੀ ਜੀ ਜੀ ਦੇਖੋ ਕੀ ਕੁਛ ਹੋਈ ਜਾਂਦਾ ਕਿਸੇ ਦੇ ਵੱਸ ਦੀਆਂ ਗੱਲਾਂ ਨਹੀਂ ਆ ਫੇਰ ਨੀ ਥੋੜਾ ਜਿਹਾ ਡਰਦੇ ਕਿ ਮਾਲਕ ਤੂੰ ਭਰੀ ਕਰ ਜੋ ਕੁਛ ਇੰਡੀਆ ਚ ਵੀ ਹੁੰਦਾ ਉੱਥੇ ਵੀ ਭਲੀ ਹੋ ਜਾਵੇ ਤੇ ਕੀ ਲੈਣਾ ਜੀ ਤਾਂ ਬਹੁਤ ਥੋੜੀ ਆ ਜੀ ਜੀ ਆਪਾਂ ਇੱਕ ਉਹਦੇ ਨਾਂ ਤੇ ਜੀਂਦੇ ਆ ਬਸ ਉਹ ਰਾਜੀ ਖੁਸ਼ੀ ਰੱਖੇ ਸਹੀ ਆ ਹੁਣ ਆਪਣੇ ਗੁਰਦਾਸ ਜੀ ਦਾ ਵੀ ਜਨਮ ਦਿਨ ਆ ਤੁਹਾਨੂੰ ਉਹਨਾਂ ਦੀਆਂ ਵੀ ਵਧਾਈਆਂ ਸਵਾ ਵਧਾਈਆਂ ਸਤਿਬਾਣੀ ਦਾ ਪਾਠ ਕਰਾ ਲਿਆ ਸੀ ਚਾਰ ਨੂੰ ਮੈਂ ਕਿਹਾ ਉਹ ਕਹਿੰਦੀ ਅੰਮ੍ਰਿਤ ਮੈਂ ਕਿਹਾ ਲੈ ਕਰ ਲਓ ਦੋ ਦੋ ਮੈਨੂੰ ਕਹਿੰਦੇ ਨੇ ਤਿੱਥ ਸਟਾਰਟ ਭੈਣ ਜੀ ਸਟਾਰਟ ਕਾਹਦੀ ਆਪਾਂ ਕੌਣ ਕਰਾਉਣ ਵਾਲੇ ਉਹੀ ਕਰਦਾ ਹਾਂਜੀ ਬਿਲਕੁਲ ਲੜੀਆਂ ਸ਼ੁਰੂ ਆ ਜੀ ਲੜੀਆਂ ਚੱਲ ਰਹੀਆਂ ਹਾਂਜੀ ਇਹ ਵੀ ਉਹੀ ਕਰਦਾ ਨਾ ਉਹੀ ਕਰਨੇ ਕਰਾਉਣੇ ਵਾਲਾ ਕਰਾਉਣ ਵਾਲਾ ਉਹੀ ਆ ਦੋਨਾਂ ਨੂੰ ਬਹੁਤ ਹੀ ਤੁਹਾਨੂੰ ਮੈਂ ਨਮਸਕਾਰ ਕਰਦੀ ਆ ਥੈਂਕ ਯੂ ਜੀ ਜੈ ਗੁਰਦੇਵ ਕਹਿੰਦੀ ਆ ਤਾਂ ਰਾਜੀ ਖੁਸ਼ੀ ਰਹੋ ਜੈ ਗੁਰਦੇਵ ਜੀ ਧੰਨ ਗੁਰਦੇਵ ਜੀ ਧੰਨ ਦੇਵੀ ਹਾਂਜੀ ਇਹ ਤਾਂ ਸਾਡੇ ਮਹਿੰਦਰ ਦੂਜੀ ਹਾਂਜੀ ਬੁਲਵਹਾਮਟਨ ਤੋਂ ਹਾਂਜੀ ਬਹੁਤ ਦੇਖੋ ਜੀ ਕਿੰਨੀਆਂ ਉਹਨੇ ਉਹ ਸੰਤਾਂ ਬਾਰੇ ਉਸਤਤ ਕਰਕੇ ਗਏ ਆ ਹਾਂਜੀ ਵਾਕਿਆ ਹੀ ਅੰਮ੍ਰਿਤ ਬਾਣੀ ਜਿਹੜੀ ਆ ਆਪਣੀ ਲਈ ਰਾਹ ਦੱਸਦੀ ਆ ਹਾਂਜੀ ਕਿ ਕਿਸ ਤਰ੍ਹਾਂ ਆਪਾਂ ਜ਼ਿੰਦਗੀ ਜਿਉਣੀ ਆ ਇਸੇ ਤਰ੍ਹਾਂ ਹੀ ਆਪਾਂ ਕਾਂਛੀ ਟੀਵੀ ਤੇ ਜੋ ਅੰਮ੍ਰਿਤ ਬਾਣੀ ਦੇ ਪਾਠਾਂ ਦੀਆਂ ਲੜੀਆਂ ਵੀ ਚੱਲ ਰਹੀਆਂ ਆ ਹਾਂਜੀ ਸੁਣਨੇ ਵਾਲੇ ਤੇ ਦੇਖਣ ਵਾਲਿਆਂ ਨੂੰ ਦੱਸਦੇ ਆ ਕਿ ਜੇ ਤੁਸੀਂ ਵੀ ਪਾਠਾਂ ਦੀ ਲੜੀ ਦੇ ਵਿੱਚ ਆਪਣੇ ਪਾਠ ਕਰਾਉਣੇ ਆ ਹਾਂਜੀ ਤਾਂ ਟੈਲੀਫੋਨ ਕਰਕੇ ਆਪਣੇ ਪਾਠਾਂ ਦੀ ਲੜੀ ਦੇ ਵਿੱਚ ਆਪਣਾ ਪਾਠ ਜਮ੍ਹਾਂ ਕਰਾ ਲਓ ਤੇ ਉਹ ਫਿਰ ਸਤਿਗੁਰਾਂ ਦੀ ਜੋ ਪਾਠਾਂ ਦੀ ਲੜੀ ਆ ਉਹਦੇ ਵਿੱਚ ਪਾਠ ਕੀਤਾ ਜਾਵੇਗਾ ਹਾਂਜੀ ਤਾਂ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਸੀਗੇ ਕਿ ਸੰਤ ਰਾਮਾਨੰਦ ਜੀ ਦੀ ਜੋ ਸੋਚ ਆ ਵਾਕਿਆ ਹੀ ਸੁੱਖਾਂ ਦਾ ਖਜ਼ਾਨਾ ਆ ਹਾਂਜੀ ਜੋ ਵੀ ਉਹ ਕਰਦੇ ਸੀਗੇ ਜੋ ਵੀ ਉਹ ਪ੍ਰਚਾਰ ਕਰਦੇ ਸੀ ਸੰਗਤ ਨੂੰ ਇੱਕ ਸੇਧ ਦਿੰਦੇ ਸੀ ਕਿਸ ਤਰ੍ਹਾਂ ਆਪਾਂ ਪਰਿਵਾਰਾਂ ਦੇ ਵਿੱਚ ਰਹਿਣਾ ਆ ਕਿਸ ਤਰ੍ਹਾਂ ਆਪਾਂ ਭਾਈਚਾਰੇ ਦੇ ਵਿੱਚ ਰਹਿਣਾ ਆ ਕਿਸ ਤਰ੍ਹਾਂ ਆਪਾਂ ਇਸ ਸੰਸਾਰ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਸਪੈਂਡ ਕਰਨਾ ਆ ਕਿਸ ਤਰ੍ਹਾਂ ਆਪਾਂ ਧੰਨਵਾਦ ਸਾਰੇ ਤਰ੍ਹਾਂ ਦੀ ਗੱਲ ਸਾਰੇ ਤਰ੍ਹਾਂ ਦੀ ਉਹ ਤਾਂ ਗੱਲਬਾਤ ਕਰਦੇ ਸੀ ਹਾਂਜੀ ਹਾਂਜੀ ਤੁਸੀਂ ਹਾਂਜੀ ਮੈਂ ਇਹ ਕਹਿਣਾ ਚਾਹੁੰਦੀ ਦੇਖੋ ਜਦੋਂ ਮਹਾਰਾਜ ਹੋਣੀ ਹੈ ਨਾ ਟ੍ਰੇਨ ਕਾਂਛੀ ਨੂੰ ਲੈ ਕੇ ਜਾਂਦੇ ਸੀਗੇ ਤਾਂ ਜਦੋਂ ਜਲੰਧਰ ਦੇ ਵਿੱਚ ਉੱਥੇ ਆਪਣੇ ਟ੍ਰੇਨ ਸਟੇਸ਼ਨ ਤੇ ਇਕੱਠੇ ਹੁੰਦੇ ਸਾਰੇ ਸੰਤ ਤਾਂ ਮਹਾਰਾਜ ਹੋਣੀ ਸ਼ਬਦ ਗਾਉਣਾ ਮੋਹੇ ਨਾ ਵਸਾਰੋ ਜੀ ਮੈਂ ਜਨ ਤੇਰਾ ਏਦਾਂ ਬਾਹ ਕੱਢ ਕੇ ਉਹਨੇ ਸ਼ਬਦ ਗਾਉਣਾ ਨਾ ਜਦੋਂ ਤਾਂ ਸੰਗਤਾਂ ਨੇ ਕਿਤੇ ਨਾ ਹੀ ਨਿਹਾਲ ਹੋ ਜਾਣਾ ਹੈਨਾ ਇੰਨਾ ਜਾਣੀ ਖੁਸ਼ੀ ਹੋਣੀ ਕਿ ਮਹਾਰਾਜ ਹੋਣੀ ਸ਼ਬਦ ਗਾਉਣ ਲੱਗੇ ਆ ਤਾਂ ਸਾਰੀ ਸੰਗਤ ਨੇ ਆ ਕੇ ਉਹਨਾਂ ਦੇ ਕੋਲ ਆਲੇ ਦੁਆਲੇ ਸਾਰਿਆਂ ਨੇ ਖੜੇ ਹੋ ਜਾਣਾ ਵੀ ਮਹਾਰਾਜ ਹੋਣੀ ਸ਼ਬਦ ਇੰਨੀ ਉਹਦਾ ਰੌਣਕ ਸੀਗੀ ਕਿ ਰੌਣਕ ਤਾਂ ਹੁਣ ਵੀ ਭਰ ਜਾਣੀ ਉਹ ਚੀਜ਼ ਨਹੀਂ ਹੈਗੀ ਜਿੱਦਾਂ ਪਹਿਲਾਂ ਸੀਗੀ ਨਾ
ਮਤਲਬ ਉਹ ਚੀਜ਼ ਨਹੀਂ। ਆਪਾਂ ਅਰਦਾਸ ਕਰਦੇ ਹਾਂ ਕਿ ਸਤਿਗੁਰ ਇਸੇ ਤਰ੍ਹਾਂ ਜਿੱਦਾਂ ਪਹਿਲਾਂ ਰੌਣਕਾਂ ਸਨ, ਹਾਂਜੀ ਉਦਾਂ ਹੀ ਦੀਆਂ ਰੌਣਕਾਂ ਵਾਪਸ ਆ ਜਾਣ ਕਿ ਸਾਰਿਆਂ ਦੇ ਮਨਾਂ ਦੇ ਵਿੱਚ ਇੱਕ ਖੁਸ਼ੀਆਂ ਦਾ ਖੇੜਾ, ਹਾਂਜੀ ਕਿ ਜਿਹਨੂੰ ਵੀ ਮਿਲਣ ਇੱਕ ਇੱਕ ਖੁਸ਼ ਚਿਹਰੇ ਦੇ ਨਾਲ ਇੱਕ ਦੂਜੇ ਨੂੰ ਜੈ ਗੁਰਦੇਵ ਜਾਂ ਸਤਿ ਸ੍ਰੀ ਅਕਾਲ ਜਾਂ ਜੋ ਵੀ ਇਨਸਾਨ ਕਹਿੰਦਾ ਉਹ ਤੁਸੀਂ ਕਹੋ, ਕਿਉਂਕਿ ਉਹ ਉਹਦੀ ਉਸ ਸਥਿਤ ਦੇ ਵਿੱਚ ਆ। ਜਦੋਂ ਅਸੀਂ ਇੰਡੀਆ ਜਾਣਾ ਨਾ, ਇੰਡੀਆ ਜਾਣਾ ਜਦੋਂ ਅਸੀਂ ਅਜੇ ਗੇਟ ਦੇ ਅੰਦਰ ਬਾਹਰ ਹੀ ਹੁੰਦੇ ਸੀ ਖੜੇ, ਤਾਂ ਮਹਾਰਾਜ ਪਹਿਲੇ ਕਹਿਣਾ ਬਿਆਸ ਪਿੰਡੀਏ ਆ ਗਏ, ਬਿਆਸ ਪਿੰਡੀਏ ਆ ਗਏ। ਦੇਖ ਲਓ ਜਿੱਥੋਂ ਵੀ ਸੰਗਤ ਆਉਂਦੀ ਸੀ ਉਹਨਾਂ ਨੂੰ ਸਾਰਿਆਂ ਪਿੰਡਾਂ ਦਾ ਪਤਾ ਸੀਗਾ, ਇਕੱਲੇ ਇਕੱਲੇ ਜਣੇ ਦਾ ਨਾਂ ਲੈ ਲੈਂਦੇ ਸੀਗੇ। ਮਤਲਬ ਜਿੱਦਾਂ ਹੁਣ ਭਾਜੀ ਸ਼ੌਂਕੀ ਹੋਣੀ ਆ ਨਾ, ਜਦੋਂ ਮਤਲਬ ਕਿਤੇ ਅਰਦਾਸ ਕਰਾਉਂਦੇ ਆ ਜਾਂ ਜਦੋਂ ਮਤਲਬ ਗੁਰਦੁਆਰੇ ਵੀ ਹੁੰਦੇ ਆ, ਉਹਨਾਂ ਨੂੰ ਇਕੱਲੇ ਇਕੱਲੀ ਬੀਬੀ ਦੇ ਨਾਂ ਦਾ ਪਤਾ, ਪਤਾ ਪਿੰਡਾਂ ਦਾ, ਭਰਾ ਦਾ ਇਕੱਲੇ ਇਕੱਲੇ ਨਾਂ ਦਾ ਪਤਾ, ਪਿੰਡ ਦਾ ਪਤਾ ਆ, ਹਨਾ। ਇਹ ਦਿਮਾਗ ਦੀ ਗੱਲ ਹੁੰਦੀ ਆ, ਨਹੀਂ ਤਾਂ ਕਈ ਵਾਰੀ ਚੇਤਾ ਹੀ ਭੁੱਲ ਜਾਂਦਾ। ਇਹ ਵੀ ਉਹ ਉਹਦਾ ਉਹਨਾਂ ਦੀ ਮਿਹਰ ਆ, ਉਹਦੀ ਕੁਦਰਤ ਦਾ ਮਿਹਰ, ਉਹ ਸਤਿਗੁਰਾਂ ਦੀ ਮਿਹਰ ਆ ਕਰਕੇ ਜਿਹਨਾਂ ਨੇ ਸਤਿਗੁਰ ਦਾ ਪੱਲਾ ਫੜਿਆ, ਹਾਂਜੀ ਉਹਨਾਂ ਦੇ ਚਿਹਰਿਆਂ ਤੇ ਹਮੇਸ਼ਾ ਖੁਸ਼ੀਆਂ ਹੁੰਦੀਆਂ ਜੀ ਉਹਨਾਂ ਨੂੰ, ਗੁੱਸਾ ਵੀ ਪੱਲਾ ਜਿਹਨਾਂ ਫੜਿਆ ਸਤਿਗੁਰਾਂ ਦਾ, ਹਾਂਜੀ ਸਤਿਗੁਰ ਮੇਰਾ ਉਹਦੇ ਕਾਰਜ ਸਵਾਰ ਦਾ, ਹਾਂਜੀ ਉਹ ਫਿਰ ਅੰਗ ਸੰਗ ਹੋ ਕੇ ਜਿੱਦਾਂ ਕਹਿ ਦੋ ਚਿਹਰਿਆਂ ਤੇ ਨੂਰਾਨੀ ਨੂਰ ਰਹਿੰਦਾ ਹੈ, ਹਾਂਜੀ ਹਾਂਜੀ। ਹੱਥ ਕੇ ਸਿਰ ਤੇ ਰੱਖਿਓ ਜੀ, ਜਦੋਂ ਮੈਂ ਡੋਲਾਂ ਉਹ ਜਦੋਂ ਮਹਾਰਾਜ ਦਾ ਹੱਥ ਸਿਰ ਤੇ ਹੁੰਦਾ ਨਾ, ਤਾਂ ਬੰਦਾ ਕਦੀ ਡੋਲਦਾ ਹੀ ਨਹੀਂ, ਕਦੀ ਵੀ ਨਹੀਂ ਡੋਲਦਾ ਹੈਗਾ ਜਦੋਂ ਉਹਦਾ ਹੱਥ ਹੁੰਦਾ ਸਿਰ ਤੇ। ਹਾਂਜੀ, ਇਸੇ ਤਰ੍ਹਾਂ ਆਪਾਂ ਅੱਜ ਗੱਲ ਕਰਦੇ ਹਾਂ ਸੰਤ ਰਾਮਾਨੰਦ ਜੀ ਦੇ ਜਨਮ ਦਿਨ ਦੀਆਂ, ਜੋ ਕਿ ਕੱਲ੍ਹ ਸੀ। ਸਾਰੇ ਹੀ ਸੰਗਤ ਨੂੰ ਇਸ ਟਾਈਮ, ਜਿੰਨੇ ਵੀ ਲੋਕ ਸੁਣਦੇ ਆ, ਆਪਾਂ ਪਿਆਰੇ ਦਰਸ਼ਕ ਸੁਣਦੇ ਆ, ਸਤਿਗੁਰਾਂ ਦੀ ਸੰਗਤ ਸੁਣਦੀ ਆ, ਸਤਿਗੁਰ ਦੇ ਪਿਆਰੇ ਸੁਣਦੇ ਆ, ਦੇਖਦੇ ਆ, ਸਭਨਾਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਸੰਤ ਰਾਮਾਨੰਦ ਜੀ ਦੇ ਜਨਮ ਦਿਨ ਦੀ, ਕਿਉਂਕਿ ਉਹਨਾਂ ਦੇ ਪ੍ਰਚਾਰ ਨੇ ਜੋ ਸਮਾਜ ਦੇ ਵਿੱਚ, ਜੋ ਸੰਗਤਾਂ ਦੇ ਵਿੱਚ ਅਵੇਅਰਨੈਸ ਲਿਆਂਦੀ ਆ, ਅਸੀਂ ਉਹਨਾਂ ਨੂੰ, ਉਹ ਮਹਾਨ ਆਤਮਾ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ। ਉਹ ਹਮੇਸ਼ਾ ਤੁਹਾਡੇ ਨਾਲ ਹਨ, ਹਾਂਜੀ ਹਮੇਸ਼ਾ ਹੀ ਉਹ ਅੰਗ ਸੰਗ ਹੋ ਕੇ ਕਾਰਜ ਸਵਾਰਦੇ ਆ, ਪਰ ਇੱਕ ਵਿਸ਼ਵਾਸ ਦੀ ਲੋੜ ਆ। ਜੇ ਆਪਾਂ ਉਹਨਾਂ 'ਤੇ ਯਕੀਨ ਕਰਦੇ ਹਾਂ ਤਾਂ ਉਹ ਆਪਣੇ ਨਾਲ ਆ, ਆਪਣੇ ਹਰ, ਜਿੱਦਾਂ ਆਪਣੇ ਸੱਤਿਆ ਮਹਿਮੀ ਜੀ ਦੱਸ ਕੇ ਗਏ, ਉਹਨਾਂ ਨੇ ਅਰਦਾਸਾਂ ਕੀਤੀਆਂ, ਕਿਉਂਕਿ ਜਿਹੜੇ ਵੀ ਤੁਸੀਂ ਰੂਪ ਦੇ ਵਿੱਚ ਉਹ ਗੁਰਾਂ ਨੂੰ ਦੇਖਣਾ ਚਾਹੁੰਦੇ ਹੋ, ਉਹ ਤੁਹਾਡੇ ਹਾਜ਼ਰ ਨਾਜ਼ਰ ਆ, ਪਰ ਯਕੀਨ ਕਰਨਾ ਪਵੇਗਾ ਕਿ ਉਹ ਹਾਜ਼ਰ ਨਾਜ਼ਰ ਆ। ਤੁਸੀਂ ਆਪਣੇ ਸੱਚੇ ਮਨ ਦੇ ਨਾਲ ਆਪਣੇ ਘਰ ਬਹਿ ਕੇ ਵੀ ਅਰਦਾਸ ਕਰਨਾ ਮਹਾਰਾਜ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਸੁਣਨਾ। ਅਸੀਂ ਤਾਂ ਭੈਣ ਜੀ, ਮੈਂ ਜਿੱਦਾਂ ਮੈਂ ਨਹੀਂ ਕਹਿੰਦੀ ਵੀ ਮਤਲਬ ਆਪਣੀ ਗੱਲ ਕਰਦੀ ਹਾਂ, ਮੈਂ ਕਿਸੇ ਦੀ ਗੱਲ ਨਹੀਂ ਕਰਦੀ, ਸੁਣਦੇ ਆ, ਪਰ ਮੈਂ ਆਪਣੇ ਜਿੱਦਾਂ ਮਤਲਬ ਨਾ, ਜਦੋਂ ਵੀ ਕੋਈ ਗੱਲ ਮੈਂ ਅਰਦਾਸ ਮਹਾਰਾਜ ਜੀ ਮੁਣਾ ਮੋਹਰੇ ਜਿੱਦਾਂ ਖੜਾ ਨਾ, ਤਾਂ ਜ਼ਰੂਰ ਪੂਰੀ ਹੁੰਦੀ, ਹਾਂਜੀ ਪੂਰੀਆਂ ਹੁੰਦੀਆਂ। ਉਹ ਕਹਿੰਦੇ ਆ ਤੁਸੀਂ ਹੈ ਨਾ, ਸੱਚੇ ਮਨ ਨਾਲ ਕਰੋ, ਸੱਚੇ ਮਨ ਦੇ ਨਾਲ ਸਤਿਗੁਰਾਂ ਅੱਗੇ ਅਰਦਾਸ ਕਰੋ ਤਾਂ ਉਹ ਝੋਲੀਆਂ ਭਰਦਾ, ਹਾਂਜੀ ਪਰ ਆਪਣਾ ਯਕੀਨ ਹੋਣਾ ਚਾਹੀਦਾ, ਹਾਂਜੀ ਪੱਕਾ ਵਿਸ਼ਵਾਸ ਹੋਣਾ, ਹਾਂਜੀ ਹਾਂਜੀ। ਇਸੇ ਤਰ੍ਹਾਂ ਆਪਾਂ ਗੱਲ ਕਰਦੇ ਕਿ ਸੰਤ ਰਾਮਾਨੰਦ ਜੀ ਨੇ ਕਿਹੜੇ ਕਿਹੜੇ ਕੰਮ ਕੀਤੇ। ਸੰਤ ਰਾਮਾਨੰਦ ਜੀ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਆਪਣੇ ਸਮਾਜ ਵਾਸਤੇ, ਹਾਂਜੀ ਆਪਣੀ ਕੌਮ ਵਾਸਤੇ, ਉਹਨੇ ਸਮਾਜ ਲਈ ਕੀਤਾ, ਉਹਨੇ ਆਪਣੇ ਲਈ ਕੁਛ ਨਹੀਂ ਕੀਤਾ, ਉਹ ਤਾਂ ਪ੍ਰਚਾਰ ਕਰਦੇ ਸੀ, ਆਪਣੇ ਪ੍ਰਚਾਰ ਕਰਦੇ ਸੀ। ਜਦੋਂ ਉਹਨਾਂ ਨੇ ਸ਼ਹੀਦੀ ਪਾਇਆ ਉਸ ਟਾਈਮ ਵੀ ਗੁਰੂ ਘਰ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠੇ, ਹਾਂਜੀ ਬੈਠੇ ਪ੍ਰਚਾਰ ਕੀਰਤਨ ਕਰਦੇ ਸੀਗੇ। ਦੇਖੋ ਕਿੱਦਾਂ ਜ਼ਾਲਮ ਆ ਕੇ, ਜਿੱਦਾਂ ਮਤਲਬ ਦੇਖੋ ਨਾ, ਤਰਸ ਨਹੀਂ ਆਇਆ ਉਹਨਾਂ ਨੂੰ, ਕੌਫ ਨਹੀਂ ਆਇਆ ਹੈਗਾ ਵੀ ਦੇਖੋ ਇਹ ਤਾਂ ਮਹਾਰਾਜ ਉਹਨਾਂ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਕੀਰਤਨ ਕਰਦੇ ਆ, ਤਾਂ ਅਸੀਂ ਕਿਹੜੇ ਕੰਮ ਲੱਗੇ ਕਰਨ, ਹਨਾ। ਉਸ ਵੇਲੇ ਉਹਨਾਂ ਦੇ ਹੱਥ ਨਹੀਂ ਬੰਨੇ ਰੱਬ ਨੇ, ਪਹਿਲਾਂ ਆਪਾਂ ਕੋਲ ਵੱਲ ਵਧੀਏ, ਫਿਰ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ ਜੀ। ਹੈਲੋ ਜੀ, ਹੈਲੋ ਜੀ, ਹਰਵੰਤ ਗੁਰੇ, ਮੈਂ ਗੁਰਬੀਜ ਕੌਰ ਬੋਲਦੀ ਹਾਂ। ਹਾਂਜੀ ਭੈਣ ਜੀ, ਜੀ ਆਇਆਂ ਨੂੰ ਭੈਣ ਜੀ, ਆਓ ਜੀ, ਠੀਕ ਠਾਕ ਹੈ ਤੁਸੀਂ? ਹਾਂਜੀ ਤੁਸੀਂ ਸੁਣਾਓ, ਸਿਹਤ ਹੈ ਕਿੱਦਾਂ? ਹਾਂ ਠੀਕ ਹੈ, ਭਜਨ ਪੂਰੇ ਜੈਗਰ ਦੇ, ਜੈਗਰ ਦੇ ਭੈਣ ਜੀ, ਜੈਗਰ ਦੇ ਬਹੁਤ ਮਿਸ ਕਰਦੇ ਜੀ ਤੁਹਾਨੂੰ ਜੀ। ਹਾਂਜੀ ਬਹੁਤ, ਮੈਂ ਵੀ ਬਹੁਤ, ਮੇਰਾ ਮਨ ਮੈਂ ਅੱਜ ਵਧਾਈ ਦੇ ਰਹੀ ਹਾਂ, ਹਾਂਜੀ ਤੇ ਮਹਾਰਾਜ ਸੰਤ ਰਾਮ ਮਹਾਰਾਜ ਜੀ ਦਾ ਜਨਮ ਦਿਨ ਆ, ਹਾਂਜੀ ਹਾਂਜੀ, ਤੇ ਮੈਂ ਬਹੁਤ ਸਾਰੀ ਸੰਗਤ ਨੂੰ ਵਧਾਈ ਦੇ ਰਹੀ ਹਾਂ ਜੀ, ਤੇ ਮਹਾਰਾਜ ਦੁਨੀਆਂ ਤੇ ਤੰਦਰੁਸਤੀ ਬਖਸ਼ੇ ਜੀ, ਇਹ ਅਰਦਾਸ ਆ ਸਤਿਗੁਰਾਂ ਦੇ, ਆਪਾਂ ਉਹਨਾਂ ਦੇ ਚਾਨੀ ਲੱਗੇ ਹੋ ਸਤਿਗੁਰਾਂ ਦੇ ਜੀ ਜੀ ਜੀ, ਸਾਰੀ ਸੰਗਤ ਨੂੰ ਮਿਹਰ ਕਰੇ ਸੱਚੇ ਪਾਤਸ਼ਾਹ, ਤੇ ਉਹਨਾਂ ਦਾ ਦੁੱਖ ਤਾਂ ਬਹੁਤ ਆ ਹੁਣ ਜਿੱਦਾਂ ਉਹ ਗਏ ਆ ਜੀ, ਤੇ ਆਪਾਂ ਨੂੰ ਵਿਛੋੜੇ ਦਾ ਵੀ ਬਹੁਤ ਦੁੱਖ ਆ ਜੀ, ਤੇ ਮੈਂ ਬਹੁਤ ਸਾਰੀ ਵਧਾਈ ਦੇ ਰਹੀ ਆ ਤੇ ਸਾਰੀ ਸੰਗਤ ਨੂੰ ਤੇ ਜੈ ਗੁਰਦੇਵ, ਸਭਾ ਵਧਾਈਆਂ, ਤੇ ਮੈਂ ਸੱਚੇ ਪਾਤਸ਼ਾਹ ਮੂਹਰੇ ਬੇਨਤੀ ਕਰਦੀ ਆ ਰੱਬ
ਜੋ ਵੀ ਪਰਮਾਤਮਾ ਨੇ ਬਾਹਰ ਦੁੱਖ ਆ ਇਹ ਸੱਚੀ ਪਾਤਸ਼ਾਹ ਠਾਵੇ ਜੀ ਹਾਂ ਜੀ ਤੇ ਜੈ ਗੁਰਦੇਵ ਧੰਨ ਗੁਰਦੇਵ ਜੀ ਧੰਨ ਜੀ ਧੰਨ ਇਹ ਤਾਂ ਸਾਡੇ ਭੈਣ ਜੀ ਗਰਮੇਜ ਕੌਰ ਜੀ ਹਾਂ ਜੀ ਬਹੁਤ ਹੀ ਆਪਣੇ ਪਾਵਨ ਬਚਨਾਂ ਦੇ ਨਾਲ ਸੂਝਵਾਨ ਆ ਬਹੁਤ ਹਾਂਜੀ ਪਾਵਨ ਬਚਨਾਂ ਦੇ ਨਾਲ ਵਧਾਈਆਂ ਦੇ ਕੇ ਗਏ ਉਹਨਾਂ ਦੀ ਉਸਤਤ ਵੀ ਕਰਕੇ ਗਏ ਆ ਗੁਰਾਂ ਦੀ ਰਾਮਾਨੰਦ ਜੀ ਦੀ ਜੋ ਦੁਨੀਆਂ 'ਤੇ ਆਹ ਕਰੋਨਾ ਆ ਜਾਂ ਬਿਮਾਰੀ ਆ ਉਹਦੇ ਵਾਸਤੇ ਵੀ ਅਰਦਾਸ ਕਰਕੇ ਗਏ ਆ ਵੀ ਸਤਿਗੁਰ ਇਹਨੂੰ ਦੂਰ ਕਰਨ ਹਾਂਜੀ ਇਸੇ ਤਰ੍ਹਾਂ ਅਸੀਂ ਕਹਾਂਗੇ ਕਿ ਸਤਿਗੁਰ ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ ਜੀ ਤੇ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੀ ਹਾਂਜੀ ਹਾਂਜੀ ਉਸੇ ਤਰ੍ਹਾਂ ਮੇਲ ਰੱਬ ਕਰਾਵੇ ਸਾਰੇ ਸੰਤਾਂ ਦੇ ਜਿੱਦਾਂ ਪਹਿਲਾਂ ਗੁਰੂ ਘਰ ਦੇ ਵਿੱਚ ਸਾਰੇ ਆਪਾਂ ਦੇਖੋ ਉਦੋਂ ਦੇ ਦੇਖੇ ਆ ਮੁੜ ਕੇ ਦੇਖੇ ਹੀ ਨਹੀਂ ਯੈਸ ਹੈਨਾ ਕਿੰਨੀਆਂ ਰੂਹਾਂ ਆਪਾਂ ਇੱਕ ਦੂਜੇ ਨੂੰ ਦੇਖਦੇ ਹੀ ਨਹੀਂ ਹੈਗੇ ਜੀ ਜੀ ਸਤਿਗੁਰ ਇਸੇ ਤਰ੍ਹਾਂ ਹਰਿਆ ਭਰਿਆ ਸੰਸਾਰ ਰੱਖੇ ਜੀ ਸਤਿਗੁਰ ਆਪੇ ਮਿਲਾਓਗਾ ਕਦੀ ਹਾਂਜੀ ਹਾਂਜੀ ਜ਼ਰੂਰ ਉਹਦੇ ਹੱਥ ਡੋਰੀਆਂ ਆ ਉਹਦੇ ਹੱਥ ਡੋਰਾ ਜੀ ਉਹਦੇ ਹੱਥ ਡੋਰੀਆਂ ਪਰ ਕਹਿੰਦੇ ਨਾ ਮਿਲ ਕੇ ਅਰਦਾਸ ਕਰੋ ਤਾਂ ਉਹ ਸਤਿਗੁਰ ਦੇ ਦਾਤੇ ਪ੍ਰਵਾਨ ਹੁੰਦੀ ਆ ਜੀ ਇਹ ਜਿਹੜਾ ਦੁੱਖ ਆ ਇਹ ਵੀ ਲੰਘ ਜਾਣਾ ਆ ਇਹ ਜਿਹੜਾ ਦੁੱਖ ਆਇਆ ਆ ਇਹ ਇਨਸਾਨ ਨੂੰ ਬਹੁਤ ਕੁਝ ਸਿਖਾ ਕੇ ਗਿਆ ਜੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਆ ਕਿਉਂਕਿ ਜੋ ਇਨਸਾਨ ਆ ਆਪਾਂ ਇੱਕ ਦੂਜੇ ਦੇ ਨਾਲ ਮਿਲ ਕੇ ਜਿਹੜਾ ਟਾਈਮ ਪਾਸ ਕਰਦੇ ਉਹਦੇ ਨਾਲ ਦੀ ਰੀਸ ਉਹਦੇ ਨਾਲ ਦੀ ਰੀਸ ਵੀ ਇੱਕ ਨਾ ਪਿਆਰ ਮੁਹੱਬਤ ਦੇ ਨਾਲ ਆਪਾਂ ਮਿਲਦੇ ਆਪਣੇ ਸੰਤ ਰਾਮਾਨੰਦ ਜੀ ਵੀ ਤਾਂ ਇਹੋ ਹੀ ਸੰਦੇਸ਼ਾ ਦਿੰਦੇ ਸੀ ਇਹੋ ਹੀ ਹਾਂਜੀ ਹੈਨਾ ਇਹੋ ਹੀ ਸੰਦੇਸ਼ਾ ਦਿੰਦੇ ਕੋਈ ਮਿਲ ਕੇ ਰਹੋ ਸਾਧ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਾਧਵ ਮੁਖੀ ਰਾ ਹਾਂਜੀ ਉਹਨਾਂ ਦਾ ਇਹੀ ਸੰਦੇਸ਼ਾ ਸੀ ਇਹੋ ਹੀ ਸੀ ਕਿ ਜੋ ਆਪਾਂ ਲੋਕ ਆ ਮੈਂ ਤਾਂ ਉਹਨਾਂ ਦਾ ਸ਼ੁਕਰਾਨਾ ਕਰਦੀ ਕਿ ਇਸ ਇੰਗਲੈਂਡ ਦੀ ਧਰਤੀ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆ ਕੇ ਉਹਨਾਂ ਨੇ ਬਾਣੀ ਦੇ ਨਾਲ ਜੋੜਿਆ ਲੋਕਾਂ ਨੂੰ ਨਾਮ ਦੇ ਨਾਲ ਜੋੜਿਆ ਅੰਮ੍ਰਿਤ ਬਾਣੀ ਹੋਣ ਦੇ ਵਿੱਚ ਆਈ ਆ ਜੋ ਕਿ ਆਪਣਾ ਜੋ ਆਪਣਾ ਗਹਿਣਾ ਆ ਹਾਂਜੀ ਆਪਣਾ ਗਹਿਣਾ ਆ ਜੇ ਆਪਾਂ ਉਸ ਗਹਿਣੇ ਨੂੰ ਵਰਤੀਏ ਪਾਈਏ ਉਹਨਾਂ ਨੂੰ ਰੋਜ਼ ਰੋਜ਼ ਪੜ੍ਹੀਏ ਤਾਂ ਆਪਾਂ ਦੇ ਜ਼ਿੰਦਗੀ ਸੁਧਾਰ ਹੁੰਦੀ ਸ਼ਬਦ ਨਹੀਂ ਇੱਕ ਗਹਿਣਾ ਨਹੀਂ ਜਿੰਦੇ ਸੰਤ ਔਖੀ ਵੇਲੇ ਦਾ ਔਖੇ ਵੇਲੇ ਦਾ ਔਖੇ ਵੇਲੇ ਦਾ ਉਹ ਹੀ ਕਹਿੰਦੇ ਨਾ ਗਹਿਣਾ ਆ ਹਾਂਜੀ ਗਹਿਣਾ ਹੈ ਗਹਿਣਾ ਆ ਜੇ ਆਪਾਂ ਉਹਨੂੰ ਸਮਝੀਏ ਤਾਂ ਹਾਂਜੀ ਹਾਂਜੀ ਤੇ ਹੁਣ ਆਪਣੇ ਟਾਈਮ ਵੀ ਸਮਾਪਤੀ ਵੱਲ ਜਾ ਰਿਹਾ ਆ ਜੀ ਜਿੰਨੇ ਵੀ ਸਾਡੇ ਕੋਲਰ ਆਇਆ ਉਹਨਾਂ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ ਇਸੇ ਤਰ੍ਹਾਂ ਹਰੇਕ ਵੀ ਵੱਧ ਚੜ੍ਹ ਕੇ ਆਇਆ ਕਰੋ ਆਪਣੇ ਬਚਨ ਪਾਵਨ ਜਿਹੜੇ ਆ ਉਹ ਆਪਣੇ ਸਫਲ ਕਰਿਆ ਕਰੋ ਇਸੇ ਤਰ੍ਹਾਂ ਆਪਾਂ ਸ਼ੁਕਰਾਨਾ ਕਰਦੇ ਸਾਰੇ ਕੂਲਰਾਂ ਦਾ ਉਹਨਾਂ ਦੇ ਆਪਣੇ ਵਿਚਾਰ ਸਨ ਸਾਡੇ ਆਪਣੇ ਵਿਚਾਰ ਸਨ ਇਹਦੇ ਨਾਲ ਕਾਂਛੀ ਟੀਵੀ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਆਪ ਸਭਨਾਂ ਦਾ ਰੱਬ ਰਾਖਾ ਆਪਣੇ ਘਰਾਂ ਦੇ ਵਿੱਚ ਸੇਫ ਰਹੋ ਜਿਸ ਤਰ੍ਹਾਂ ਗਵਰਨਮੈਂਟ ਕਹਿੰਦੀ ਆ ਉਸੇ ਤਰ੍ਹਾਂ ਰਹੋ ਤੇ ਛੇਤੀ ਹੀ ਹਰਿਆਲ ਵੀ ਆਵੇਗੀ ਛੇਤੀ ਹੀ ਸਭਨਾਂ ਦੇ ਨਾਲ ਮੇਲ ਖੁਸ਼ੀਆਂ ਆਉਣਗੀਆਂ ਜੀ ਜੈ ਗੁਰਦੇਵ ਧੰਨ ਗੁਰਦੇਵ ਜੀ